ਪੰਜਾਬੀ ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਆਸ਼ਮਿਤਾ, ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ। ਮੁੱਦਾ ਅੱਜ ਇਹੀ ਰੱਖਿਆ ਹੈ ਕਿ ਕੱਲ ਦੀ ਖਬਰ, ਪੰਜਾਬ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਦਾ ਫੈਸਲਾ, ਹਰਿਮੰਦਰ ਸਾਹਿਬ ਲਾਗੇ ਹੈਰੀਟੇਜ ਸਟਰੀਟ ਵਿੱਚ ਰੱਖੇ ਫੋਕ ਡਾਂਸਿੰਗ ਦੇ ਸਟੈਚੂਜ ਨੂੰ ਰੀਲੋਕੇਟ ਕਰਨ ਦਾ। ਸਾਡਾ ਮੁੱਦਾ ਅੱਜ ਇਹ ਹੈਗਾ ਕਿ ਗੱਲ ਇੱਥੇ ਤੱਕ ਪਹੁੰਚੀ ਕਿਉਂ। ਇਹ ਸਟੈਚੂਜ਼ ਨੂੰ ਰੱਖੇ 4 ਸਾਲ ਹੋ ਗਏ। ਸਟੈਚੂਜ਼ ਨੂੰ ਉੱਥੇ ਰੱਖਿਆ ਸੀ 2016 ਅਕਟੋਬਰ ਵਿੱਚ ਕੈਪਟਨ ਤੋਂ ਪਹਿਲੇ ਦੀ ਗਵਰਨਮੈਂਟ ਨੇ। ਕੈਪਟਨ ਦੇ ਆਉਣ ਤੋਂ ਬਾਅਦ 2017 ਵਿੱਚ ਕੀ ਹੋਇਆ? ਅੱਜ ਤੱਕ 2020 ਤਿੰਨ ਸਾਲ ਬਾਅਦ ਉੱਥੇ ਦੀ ਲੋਕਲ ਕਮਿਊਨਿਟੀ ਦੀ ਫਰਸਟ੍ਰੇਸ਼ਨ ਦੇ ਨਾਲ ਕੁਛ ਐਕਸ਼ਨ ਹੋਇਆ। ਉਹ ਨਿਹੰਗਾਂ ਨੇ ਇਹ ਡਿਸੀਜ਼ਨ ਆਪਣੇ ਹੱਥ 'ਚ ਲਿੱਤਾ ਉਨ ਸਟੈਚੂਜ਼ ਬਾਰੇ, ਅਤੇ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਪਾਇਆ ਗਿਆ। ਇਹਦੇ ਲਈ ਇੱਕ ਮੈਂ ਕਲਿੱਪ ਆਪਣੀ ਰਿਕੁਐਸਟ ਕਰਾਂਗੀ ਟੀਮ ਨੂੰ, ਪਲੀਜ਼ ਤੁਸੀਂ ਦਿਖਾ ਸਕਦੇ ਹੋ ਆਡੀਅੰਸ ਨੂੰ। ਇਹ ਕਲਿੱਪ ਦਿਖਾਉਂਦੀ ਹੈ ਕੀ ਐਗਜੈਕਟਲੀ ਹੋਇਆ। ਇਹ ਵਿਰਾਸਤ ਦੀ ਜਿਹੜੀ ਆਪਣੀ ਜਗ੍ਹਾ ਹੈਗੀ ਆ, ਇੱਥੇ ਰਾਤ 1:30 ਵਜੇ ਦੀ ਗੱਲ ਆ, ਸਾਡੀ ਕਿਊ ਆਰ ਟੀ ਖੜ੍ਹੀ ਹੁੰਦੀ ਹੈ 6 ਨੰਬਰ, ਅਤੇ 8-9 ਨਿਹੰਗ ਸਿੰਘ ਆਏ, ਉਹਨਾਂ ਨੇ ਬੁੱਕਲ ਬੈਠੇ ਹੋਏ ਸੀ, ਹਥੌੜੇ ਲੈ ਕੇ ਆਏ, ਅਤੇ ਉਹਨਾਂ ਨੇ ਜਿਹੜੀ ਮੂਰਤੀਆਂ ਲੱਗੀਆਂ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕੀਤਾ। ਜਦੋਂ ਕਰਨ ਲੱਗੇ ਤਾਂ ਮੁੰਡੇ ਡਿਊਟੀ 'ਤੇ ਖੜ੍ਹੇ ਸੀ, ਉਹਨਾਂ ਨੇ ਨਾਲ ਹੀ ਮੌਕੇ 'ਤੇ ਜਾ ਕੇ ਕਾਬੂ ਕੀਤਾ। ਜਦੋਂ ਇਹਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਨੇ ਮੁਲਾਜ਼ਮਾਂ 'ਤੇ ਵੀ ਅਟੈਕ ਕੀਤਾ, ਮੁਲਾਜ਼ਮ ਜੋ ਇਹਨਾਂ ਨੂੰ ਫਿਰ ਅਰੈਸਟ ਕੀਤਾ, ਇਹਨਾਂ ਦੇ ਖਿਲਾਫ ਪਰਚਾ ਰਜਿਸਟਰ ਕਰਕੇ 307 ਦਾ ਮੁਕੱਦਮਾ ਦਰਜ ਅਤੇ 295 ਪਬਲਿਕ ਪ੍ਰੋਪਰਟੀ ਐਕਟ, ਉਹ ਬਾਕੀ ਅਸੀਂ ਕਰ ਰਹੇ ਹਾਂ, ਪਬਲਿਕ ਪ੍ਰੋਪਰਟੀ ਐਕਟ ਵੀ ਲਾਇਆ ਜੀ। ਜਿੱਦਾਂ ਤੁਸੀਂ ਕਲਿੱਪ 'ਚ ਦੇਖਿਆ ਬਿਆਨ ਪੁਲਿਸ ਆਫਿਸਰ ਦਾ, ਤਾਂ ਕਿ ਬੱਚਿਆਂ ਨੇ ਇਸ ਤਰ੍ਹਾਂ ਦੀ ਇਹਨਾਂ ਨੇ ਐਕਸ਼ਨਸ ਲਿੱਤੇ ਕਿ ਇਹਨਾਂ ਨੂੰ ਪੁਲਿਸ ਨੇ ਨਾ ਕਿਸੇ ਫੜ ਕੇ ਉਹਨਾਂ ਦੇ ਸਭ ਤੋਂ ਸਖਤ ਐਲੀਗੇਸ਼ਨਸ ਥੋਪੇ ਗਏ। ਅਤੇ ਉੱਥੇ ਦੀ ਜੋ ਪਬਲਿਕ ਦਾ ਇਸ ਇੰਸੀਡੈਂਟ ਬਾਰੇ ਰਿਐਕਸ਼ਨ ਹੋਇਆ, ਉਹਦੀ ਵੀ ਕਲਿੱਪ ਤੁਸੀਂ ਵੇਖ ਸਕਦੇ ਹੋ। ਸਾਡਾ ਮੁੱਦਾ ਸਿਰਫ ਇਹੋ ਹੀ ਆ ਵੀ ਇਹਨਾਂ ਬੁੱਤਾਂ ਨੂੰ ਇੱਥੋਂ ਹਟਾਇਆ ਜਾਵੇ, ਅਤੇ ਜਿਹੜੇ ਬੱਚੇ ਫੜੇ ਆ ਨਾ 307 ਲਾਈ ਆ, ਉਹਨਾਂ ਉਹ 307 ਹਟਾਈ ਜਾਵੇ, ਤਾਂ ਉਹਨਾਂ ਨੂੰ ਬਾਜ਼ ਤੋਂ ਰਿਹਾਅ ਕੀਤਾ ਜਾਵੇ ਬੱਚਿਆਂ ਨੂੰ। ਅਗਰ ਨਹੀਂ ਹੁੰਦਾ 30 ਤਰੀਕ ਨੂੰ ਹਟਾਏ ਜਾਂਦੇ ਤਾਂ ਫਿਰ ਕੀ? ਫਿਰ ਬਾਬਾ ਜੀ ਟਾਵਾਂਗੇ, ਫਿਰ ਹਟਾਵਾਂਗੇ, ਫਿਰ ਅਸੀਂ ਕਾਨੂੰਨ ਨਹੀਂ ਹੱਥ 'ਚ ਲੈ ਰਹੇ। ਫਿਰ ਜੋ ਕਾਨੂੰਨ ਅਸੀਂ ਕਿੱਦਾਂ ਕਿਹੜਾ ਸਾਬਤ ਕਰੇਗਾ ਅਸੀਂ ਕਾਨੂੰਨ ਹੱਥ 'ਚ ਲੈਣ ਡੇ ਗਿਆ? 5 ਮੋਮੈਂਟ ਦਿੱਤੇ ਹੁਣ ਡੀ ਸੀ ਸਾਹਿਬ ਨੂੰ, ਸ਼ਹਿਰ ਦਾ ਮਾਲਕ ਹੁੰਦਾ ਵਾ, ਮੇਅਰ ਜਿਹੜਾ ਹੁੰਦਾ ਸ਼ਹਿਰ ਦਾ ਮਾਲਕ ਹੁੰਦਾ ਵਾ, ਅਤੇ ਜੇ ਇਹਨਾਂ ਨੂੰ ਹਜੇ ਵੀ ਥੋੜ੍ਹੀ ਬਹੁਤੀ ਇੱਧਰ, ਮੈਂ ਤਾਂ ਇਹਨਾਂ ਬੇਨਤੀ ਕਰਦਾ ਵਾਂ ਵੀ ਜੇ ਸਰਕਾਰ ਚਾਹੁੰਦੀ ਆ ਵੀ ਮਾਹੌਲ ਸਿਖਾਵਾਂ ਅਜੇ ਸ਼ਾਂਤੀ ਆ ਜੇ, ਅਤੇ ਇਹਨਾਂ ਨੂੰ ਬੁੱਤ ਚੁੱਕ ਲੈਣੇ ਚਾਹੀਦੇ ਆ, ਬਹੁਤਾ ਟਾਈਮ ਨਹੀਂ ਲਾਉਣਾ ਚਾਹੀਦਾ। ਇਹ ਜਿਹੜੇ ਬੁੱਤ ਲੱਗੇ ਨੇ ਅੱਜ, ਜਿਨ੍ਹਾਂ ਨੇ ਇਹ ਬੁੱਤ ਧਾਏ ਨੇ, ਇਹ ਉਪਰਾਲਾ ਕੀਤਾ, ਇਹ ਸੀਸ ਉਹਨਾਂ ਦੇ ਚਰਨਾਂ 'ਚ ਝੁਕਦਾ, ਕਿਉਂਕਿ ਉਹਨਾਂ ਨੇ ਇਤਿਹਾਸਿਕ ਫੈਸਲਾ ਕੀਤਾ। ਸਿਆਣੇ ਕਹਿੰਦੇ ਆ ਦੇਰ ਆਏ ਦਰੁਸਤ ਆਏ, ਜਦੋਂ ਇਹ ਬੁੱਤ ਲੱਗ ਰਿਹਾ ਸੀ ਅਜੇ ਤਿਆਰ ਨਹੀਂ ਸੀ ਹੋਏ, ਦਾਸ ਨੇ ਉਸ ਟਾਈਮ 'ਤੇ ਮੇਰਾ ਖਿਆਲ ਬੋੜੂ ਸਾਹਿਬ ਸਾਹਿਬ ਇੱਥੇ ਹੋਣਗੇ, ਮੈਂ ਕਾਫੀਆਂ ਨੂੰ ਸੱਦਿਆ ਸੀ, ਲੇਕਿਨ ਸੁਰਿੰਦਰ ਸਿੰਘ ਬੋੜੂ ਸਾਹਿਬ ਇੱਥੇ ਆਏ ਸੀ, ਅਤੇ ਉਹਨਾਂ ਨੇ ਬਹੁਤ ਵੱਡੀ ਖਬਰ ਲਾਈ ਸੀ, ਅਤੇ ਮੈਂ ਅਪੀਲ ਕੀਤੀ ਸੀ ਖਾਲਸਾ ਪੰਥ ਨੂੰ ਵੀ ਇਹ ਜਿਹੜੇ ਬੁੱਤ ਲੱਗ ਰਹੇ ਨੇ ਇਹ ਬਹੁਤ ਆਉਣ ਵਾਲੇ ਸਮੇਂ 'ਚ ਸਾਡੇ ਵਾਸਤੇ ਘਾਤਕ ਨੇ, ਅਤੇ ਸਾਨੂੰ ਇਹਨਾਂ 'ਤੇ ਉਪਰਾਲਾ ਕਰੀਦਾ ਬੁੱਤ। ਅਤੇ ਕਾਨੂੰਨ ਨੂੰ ਆਪਣੇ ਹੱਥ 'ਚ ਚੁੱਕਣ ਦੀ ਨੌਬਤ ਹੀ ਕਿਉਂ ਆਣ ਦਿੱਤੀ ਪੰਜਾਬ ਦੀ ਗਵਰਨਮੈਂਟ ਨੇ? ਇੰਨੇ ਸਾਲ ਉੱਥੇ ਇਹ ਹੈਰੀਟੇਜ ਪਾਰਕ ਵਿੱਚ ਲੱਗਿਆ ਹੋਇਆ ਸਟੈਚੂ, ਕਿਸੇ ਨੇ ਕੋਈ ਸੋਚ ਨਹੀਂ ਦਿੱਤੀ ਕਿ ਇਹ ਸ਼ਾਇਦ ਜੋ ਸਿੱਖ ਕਲਚਰ, ਸਿੱਖ ਆਈਡੈਂਟੀ ਦੇ ਵਿੱਚ ਹਰਿਮੰਦਰ ਸਾਹਿਬ ਦੀ ਇੱਕ ਜਗ੍ਹਾ ਬਣੀ ਹੋਈ ਹੈ, ਉਹਨੂੰ ਡਿਸਰਿਸਪੈਕਟਫੁਲ ਹੋ ਸਕਦੀ ਹੈ? ਅਗਰ ਆਪਾਂ ਆਪਣੇ ਕਮਿਊਨਿਟੀ ਅਤੇ ਆਪਣੀ ਰਿਲੀਜਨ ਦੀ ਸੈਂਸੀਬਿਲਿਟੀ ਨੂੰ ਦੇਖੇ, ਤਾਂ ਵੈਟੀਕਨ ਦੇ ਨਾਲ ਹਰਿਮੰਦਰ ਸਾਹਿਬ ਨੂੰ ਕੰਪੇਅਰ ਕੀਤਾ ਜਾਂਦਾ ਹੈ ਸਿੱਖੀ ਵਿੱਚ। ਸਾਡੇ ਲਈ ਹਰਿਮੰਦਰ ਸਾਹਿਬ ਓਨੇ ਕੀ ਮਾਇਨੇ ਰੱਖਦਾ ਹੈ ਜਿੰਨੀ ਵੈਟੀਕਨ ਸਿਟੀ ਕੈਥੋਲਿਕ ਰਿਲੀਜਨ ਵਿੱਚ ਉਸ ਕੌਮ ਲਈ ਰੱਖਦਾ ਹੈ?
ਵੈਟੀਕਨ ਸਿਟੀ ਵਿੱਚ ਵੀ ਕੁਛ ਇਸ ਤਰ੍ਹਾਂ ਦੇ ਕਾਇਦੇ ਕਾਨੂੰਨ ਹੈਗੇ ਕਿ ਤੁਸੀਂ ਉੱਥੇ ਜਾ ਕੇ ਮਰਿਆਦਾ ਨਾਲ ਵਿਜ਼ਿਟ ਕਰ ਸਕਦੇ ਹੋ। ਇਨਫੈਕਟ ਤੁਹਾਨੂੰ ਤਾਂ ਵੈਟੀਕਨ ਸਿਟੀ ਜਾਣ ਲਈ ਇੱਕ ਵੀਜ਼ਾ ਲੈਣਾ ਪੈਂਦਾ ਹੈ, ਤੁਸੀਂ ਐਂਟਰ ਵੀ ਨਹੀਂ ਕਰ ਸਕਦੇ ਵਿਦਆਊਟ ਪ੍ਰੋਪਰ ਵੀਜ਼ਾ। ਅਤੇ ਹਰਿਮੰਦਰ ਸਾਹਿਬ ਦੀ ਜਦੋਂ ਗੱਲ ਆਉਂਦੀ ਹੈ, ਉਹ ਜਗ੍ਹਾ ਜੋ ਸਾਡੀ ਸਿੱਖੀ ਵਿੱਚ ਇੱਕ ਕਲਚਰਲ ਜਗ੍ਹਾ ਤੋਂ ਵੱਧ ਇੱਕ ਰਿਲੀਜੀਅਸ, ਇੱਕ ਸਪਿਰਚੁਅਲ ਜਗ੍ਹਾ ਹੈਗੀ, ਸਾਡੀ ਫਾਊਂਡੇਸ਼ਨ ਸਿੱਖੀ ਦੀ ਉੱਥੇ ਬਣੀ ਹੋਈ ਹੈ, ਅਤੇ ਉਸ ਜਗ੍ਹਾ ਦੇ ਲਾਗੇ ਇਸ ਤਰ੍ਹਾਂ ਦਾ ਸਟੈਚੂ ਰੱਖਿਆ ਹੀ ਕਿਉਂ ਗਿਆ? ਅਤੇ 4 ਸਾਲ ਉਹ ਸਟੈਚੂ ਉੱਥੇ ਕਿਸੇ ਨੇ ਕੁਛ ਨਹੀਂ ਕਿਹਾ, ਕਿਸੇ ਗਵਰਨਮੈਂਟ ਨੇ, ਕਿਸੇ ਕਮੇਟੀ ਨੇ, ਜੋ ਇੰਨੀ ਕਮੇਟੀਆਂ ਉੱਥੇ ਹੁਣ ਬਣ ਚੁੱਕੀਆਂ ਅਤੇ ਹੋਰ ਬਣ ਰਹੀਆਂ। ਇਨਫੈਕਟ ਜੋ ਕੱਲ੍ਹ ਦੀ ਨਿਊਜ਼ ਨਿਕਲੀ ਹੈ, ਉਹਦੇ ਬਾਅਦ ਵੀ ਇਹ ਗੱਲ ਨਾਲ ਇੰਕਲੂਡ ਹੋਈ ਹੈ ਕਿ ਇੱਕ ਹੋਰ ਕਮੇਟੀ ਅਪੁਆਇੰਟ ਕੀਤੀ ਗਈ ਹੈ ਇਹ ਡਿਸਾਈਡ ਕਰਨ ਲਈ ਕਿ ਸਟੈਚੂਜ਼ ਨੂੰ ਕਿੱਥੇ ਰੀਲੋਕੇਟ ਕੀਤਾ ਜਾਏਗਾ ਅੰਮ੍ਰਿਤਸਰ ਵਿੱਚ। ਹੁਣ ਅੰਮ੍ਰਿਤਸਰ ਵਿੱਚ ਕੋਈ ਜਗ੍ਹਾ ਦੀ ਕਮੀ ਤਾਂ ਨਹੀਂ ਹੈਗੀ ਜਿੱਥੇ ਤੁਸੀਂ ਕਲਚਰਲ ਚੀਜ਼ਾਂ ਨੂੰ ਡਿਸਪਲੇ ਕਰ ਸਕਦੇ ਹੋ। ਹਰਿਮੰਦਰ ਸਾਹਿਬ ਦੇ ਲਾਗੇ ਹੈਰੀਟੇਜ ਸਟਰੀਟ ਵਿੱਚ ਹੀ ਕਿਉਂ ਉਹਨ ਸਟੈਚੂਜ਼ ਨੂੰ ਰੱਖਿਆ ਗਿਆ? ਅਤੇ ਇੰਨੀ ਦੇਰ, ਇੰਨੇ ਸਾਲ ਉਹ ਸਟੈਚੂਜ਼ ਉੱਥੇ ਰਹਿਣ ਦਿੱਤੇ, ਅਤੇ ਅੱਜ ਜਦੋਂ ਪਬਲਿਕ ਨੇ ਕਾਨੂੰਨ ਆਪਣੇ ਹੱਥ 'ਚ ਚੁੱਕਿਆ, ਅਤੇ ਅੱਜ ਜਾ ਕੇ ਕੈਪਟਨ ਹਰਿਮੰਦਰ ਸਿੰਘ ਦੀ ਹੁਕਮ ਆਇਆ ਕਿ ਉਹਨ ਸਟੈਚੂਜ਼ ਨੂੰ ਰੀਲੋਕੇਟ ਕੀਤਾ ਜਾਏ। ਅਤੇ ਇਹੀ ਸਾਡਾ ਅੱਜ ਦਾ ਮੁੱਦਾ ਹੈ। ਤੁਸੀਂ ਵੀ ਕਾਲ ਕਰਕੇ ਜੁੜ ਸਕਦੇ ਹੋ। ਬ੍ਰੇਕ ਤੋਂ ਬਾਅਦ ਵਿਚਾਰ ਕਰਾਂਗੇ ਇਸ ਟੌਪਿਕ 'ਤੇ। ਹਾਂਜੀ, ਤੁਸੀਂ ਲਾਈਵ ਹੋ ਡਾਕਟਰ ਸਾਹਿਬ। ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ, ਮੈਂ ਹਾਂ ਆਸ਼ਮਿਤਾ, ਅਤੇ ਗੱਲ ਚੱਲ ਰਹੀ ਹੈ ਕੈਪਟਨ ਹਰਿਮੰਦਰ ਦੇ ਕੱਲ੍ਹ ਦੇ ਫੈਸਲੇ 'ਤੇ, ਜਿਨ੍ਹਾਂ ਨੇ ਇਹ ਐਲਾਨ ਕੀਤਾ ਕਿ ਹਰਿਮੰਦਰ ਸਾਹਿਬ ਲਾਗੇ ਹੈਰੀਟੇਜ ਸਟਰੀਟ 'ਤੇ ਰੱਖੇ ਫੋਕ ਡਾਂਸਿੰਗ ਦੇ ਸਟੈਚੂਜ਼ ਨੂੰ ਰੀਲੋਕੇਟ ਕਰਨਾ ਚਾਹੀਦਾ ਹੈ। ਅਤੇ ਮੇਰੇ ਨਾਲ ਹੁਣ ਜੁੜੇ ਹੈ ਫੇਮਸ ਪਰਸਨੈਲਿਟੀ ਲੋਸ ਐਂਜਲਿਸ ਤੋਂ, ਸਿੱਖ ਕਮਿਊਨਿਟੀ ਵਿੱਚ ਇੱਕ ਜਾਣਾ ਨਾਂ, ਡਾਕਟਰ ਪਿਆਰਾ ਸਿੰਘ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਸਾਡੇ ਸ਼ੋਅ ਵਿੱਚ। ਥੈਂਕ ਯੂ। ਅਤੇ ਡਾਕਟਰ ਸਾਹਿਬ, ਤੁਸੀਂ ਸਿੱਖ ਇਤਿਹਾਸ ਦੇ ਨਾਲ ਇੰਨੇ ਵਾਕਿਫ ਹੈਗੇ, ਅਤੇ ਸਾਨੂੰ ਥੋੜ੍ਹਾ ਜਿਹਾ ਦੱਸੋ। ਸਾਡਾ ਇਹ ਸਵਾਲ ਚੱਲ ਰਿਹਾ ਦੈਟ ਇਹ ਸਟੈਚੂਜ਼ ਨੂੰ ਰੀਲੋਕੇਟ ਕਰਨ ਦਾ, ਇਹਨਾਂ 'ਤੇ ਜੋ ਹਮਲਾ ਹੋਇਆ ਨਿਹੰਗ ਸਿੰਘਾਂ ਤੋਂ, ਉਹਨਾਂ ਦੀ ਅਰੈਸਟ ਅਤੇ ਉਹਨਾਂ ਦੇ ਇਲਜ਼ਾਮ, ਇਹ ਸਾਰੀ ਸਿਚੁਏਸ਼ਨ ਅੱਜ ਹੋ ਰਹੀ ਹੈ, ਬਟ ਇਹ ਸਟੈਚੂਜ਼ ਤਾਂ 2016 ਦੇ ਲੱਗੇ ਹੋਏ ਹੈ, ਅਤੇ ਉਸ ਟਾਈਮ ਕੋਈ ਕਮਿਟੀ, ਕੋਈ ਪ੍ਰੋਸੈਸ ਫੋਲੋ ਹੋਇਆ ਸੀ ਜੋ ਗਾਈਡ ਕਰ ਸਕਦਾ ਸੀ ਕਿ ਓਕੇ, ਇੱਕ ਰਿਲੀਜੀਅਸ, ਇੱਕ ਹੋਲੀ ਸਾਈਟ ਦੇ ਇੰਨੀ ਨੇੜੇ ਤੁਸੀਂ ਇਸ ਤਰ੍ਹਾਂ ਦੀ ਕਲਚਰਲ ਚੀਜ਼ ਜਾਂ ਆਰਟ ਇੰਸਟਾਲੇਸ਼ਨ ਲਾ ਰਹੇ ਹੋ ਜੋ ਓਫੈਂਸਿਵ ਹੋ ਸਕਦੀ ਹੈ? ਦੇਖੋ ਜੀ, ਸਿੱਖ ਧਰਮ ਦੇ ਬੁੱਤ ਪੂਜਾ ਤਾਂ ਬਿਲਕੁਲ ਹੀ ਮਨਾਹੀ ਹੈ। ਇਹ ਹੌਲੀ ਹੌਲੀ, ਤੁਹਾਨੂੰ ਪਤਾ ਹੋਣਾ, ਜੇ ਹਿਸਟਰੀ ਪੜ੍ਹੋ ਆਪਣੇ ਦਰਬਾਰ ਸਾਹਿਬ ਦੀ, ਇਹਨਾਂ ਨੇ ਬੁੱਤ ਪਹਿਲਾਂ ਵੀ ਰੱਖੇ ਹੋਏ ਸੀ ਇਹਨਾਂ ਨੇ ਜੀ, ਦਰਬਾਰ ਸਾਹਿਬ ਦੇ ਵਿੱਚੋਂ ਬੁੱਤ ਕੱਢੇ ਨੇ। ਅੱਛਾ ਜੀ। ਇਸ ਕਰਕੇ ਇਹਨਾਂ ਦੀ ਕੋਸ਼ਿਸ਼ ਹੈ ਜਿਹੜੀ ਨਕਾਮ, ਲੇਕਿਨ ਪ੍ਰੋਬਲਮ ਇਹ ਹੈ ਕਿ ਜਿਹੜੇ ਆਪਣੇ ਸਿੱਖ ਲੀਡਰ ਆ ਨਾ ਜੀ, ਅਗਰ ਇਹ ਆਪਣੇ ਮੁੱਦੇ ਤੋਂ, ਆਪਣੇ ਧੁਰ ਤੋਂ ਛੱਡ ਜਾਣਗੇ ਅਕਾਲ ਤਖ਼ਤ ਦੇ, ਜੋ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਜਿਆ ਸੀ, ਜੇ ਉਸ ਦੀ ਮਰਿਆਦਾ 'ਤੇ ਚੱਲਣਗੇ ਤਾਂ ਫਿਰ ਇਹਨੂੰ ਆਂਚ ਨਹੀਂ ਕੋਈ ਆ ਸਕਦੀ ਜੀ। ਪਰ ਇਹ ਮੁੱਦੇ ਤੋਂ ਜੇ ਵਿਖਰੇ ਹੋਏ ਨੇ, ਇਹ ਕੁਰਸੀਆਂ ਵਗਰ ਪਏ ਹੋਏ ਨੇ, ਅਤੇ ਇਸ ਕਰਕੇ ਸਿੱਖ ਧਰਮ ਦਾ ਫਿਰ ਉਹ ਤੁਹਾਨੂੰ ਪਤਾ ਵੀ ਮੁਸ਼ਕਲ ਦੇ ਨਾਲ ਹੀ ਬਚਾਇਆ ਜਾ ਸਕਦਾ ਹੈਗਾ, ਪਰ ਇਹ ਹੋ ਨਹੀਂ ਸਕਦਾ ਹੈਗਾ। ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਅਸੀਂ ਸਾਰੀ ਦੁਨੀਆਂ 'ਤੇ ਸਿੱਖ ਵੱਸਦੇ ਨੇ। ਇੱਕ ਸਿੱਖ ਹੀ, ਭਾਵੇਂ ਤੁਸੀਂ ਪੰਜਾਬ ਦੇ ਵਿੱਚ ਹੀ ਲੈ ਲਓ, ਸਿੱਖ ਦੇ ਭਾਵੇਂ ਕਿਸੇ ਸਿੱਖ ਦੇ ਬੱਚੇ ਦੇ ਕੇਸ ਵੀ ਕੱਟੇ ਹੋਏ ਨਾ, ਜੇ ਕੋਈ ਸਿੱਖ ਧਰਮ ਨੂੰ ਕੋਈ ਉਂਗਲੀ ਕਰੇਗਾ ਕੋਈ ਹਰਿਮੰਦਰ ਸਾਹਿਬ ਨੂੰ, ਉਹ ਜੀ। ਬਟ ਡਾਕਟਰ ਸਾਹਿਬ, ਸਵਾਲ ਤਾਂ ਇਹ ਬਣਦਾ ਹੈ ਦੈਟ ਸਿੱਖ ਧਰਮ ਦੀ ਇੰਨੀ ਸਟਰੋਂਗ ਪਹੁੰਚ ਹੈਗੀ ਅਤੇ ਕਮਿਊਨਿਟੀ ਵਿੱਚ ਇੰਨਾ ਜਜ਼ਬਾ ਹੈਗਾ ਆਪਣੇ ਕਲਚਰ, ਆਪਣੀ ਹੈਰੀਟੇਜ ਨੂੰ ਪ੍ਰਿਜ਼ਰਵ ਕਰਨ ਦਾ, ਤਾਂ ਫਿਰ ਇਹ ਗੱਲ ਇੱਥੇ ਤੱਕ ਪਹੁੰਚੀ ਹੀ ਕਿੱਦਾਂ
ਕਿ 4 ਸਾਲ ਪਹਿਲੇ ਸਟੈਚੂ ਉੱਥੇ ਲਾਏ ਗਏ ਤੇ ਓਕੇ ਫਿਰ 4 ਸਾਲ ਹੋ ਗਏ ਤੇ ਹੁਣ ਜਦੋਂ ਇਹ ਨਿਹੰਗਾਂ ਨੇ ਅਟੈਕ ਉਸ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਇਹ ਇਲਜ਼ਾਮ ਲਗੇ ਤਦ ਪੰਜਾਬ ਚੀਫ ਮਿਨਿਸਟਰ ਨੇ ਇਹ ਫੈਸਲਾ ਲਿੱਤਾ ਇੱਥੇ ਤੱਕ ਗੱਲ ਪਹੁੰਚੀ ਹੀ ਕਿਉਂ ਦੇਖੋ ਜੀ ਉਹੀ ਤਾਂ ਹੈ ਨਾ ਲੀਡਰਸ਼ਿਪ ਹੈ ਜਿਹੜੀ ਇਹਨਾਂ ਦਾ ਫੋਰਸਾਈਟ ਇਹ ਦੂਰ ਦੀ ਨਹੀਂ ਸੋਚਦੇ ਇਹ ਉਦੋਂ ਸੋਚਦੇ ਨੇ ਜਦੋਂ ਕਿ ਉਹਨਾਂ ਦੇ ਗਲਾ ਪੈਂਦੀ ਹੈ ਗੱਲ ਨਹੀਂ ਇਹ ਤਾਂ ਭਾਈ ਦੀਪ ਸਿੰਘ ਨੂੰ ਯਾਦ ਕਰ ਲਿਆ ਕਰਨੇ ਇਹ ਹਮੇਸ਼ਾ ਪਰ ਟ੍ਰੇਸੀ ਸਾਹਿਬ ਆਪਣੇ ਹੈਗੇ ਨਾ ਇਹਨਾਂ ਇਹਨਾਂ ਦਾ ਵੀ ਮੈਂ ਸੁਣਦਾ ਹੈਗਾ ਇਹ ਭਾਈ ਦੀਪ ਸਿੰਘ ਦੀ ਮਰਿਆਦਾ 'ਤੇ ਚੱਲਦੇ ਨੇ ਭਾਈ ਦੀਪ ਸਿੰਘ ਨੇ ਇਹ ਸਾਰੀਆਂ ਮੂਰਤੀਆਂ ਵਗੈਰਾ ਕਢਾਈਆਂ ਸੀ ਔਰ ਜਿਹੜਾ ਹਿੰਦੂ ਇਹਨਾਂ ਦੇ ਆਚਾਰੀਆ ਨੇ ਸਾਰਿਆਂ ਨੂੰ ਹਾਰ ਦੇ ਕੇ ਭਾਈ ਦੀਪ ਸਿੰਘ ਨੇ ਹਾਰ ਦਿੱਤੀ ਸੀ ਉਹਨਾਂ ਸਾਰੇ ਆਚਾਰੀਆਂ ਨੂੰ ਤਾਂ ਬੁੱਤ ਵਗੈਰਾ ਇਹਨਾਂ ਨੇ ਕਢਾਏ ਸੀਗੇ ਤੇ ਇਸ ਕਰਕੇ ਉਹਨਾਂ ਦੀ ਹੌਲੀ ਹੌਲੀ ਕੋਸ਼ਿਸ਼ ਤਾਂ ਇਹੀ ਹੈ ਹਿੰਦੂ ਮਤ ਦੀ ਕਿ ਸਿੱਖਾਂ ਨੂੰ ਦੇਖੋ ਨਾ ਦਮਦਮੀ ਟਕਸਾਲ ਇਹ ਸਾਰੇ ਹੌਲੀ ਹੌਲੀ ਕਬਜ਼ਾ ਕਰੀ ਜਾ ਰਹੇ ਨੇ ਜੀ ਤੇ ਡਾਕਟਰ ਤੁਹਾਡੇ ਵਿਚਾਰ ਵਿੱਚ ਕੋਈ ਪ੍ਰੋਸੈਸ ਜਾਂ ਤੁਹਾਡੀ ਨੌਲੇਜ ਵਿੱਚ ਕੋਈ ਪ੍ਰੋਟੋਕੋਲ ਐਗਜ਼ਿਸਟ ਕਰਦਾ ਹੈ ਇਸ ਟਾਈਮ ਪੰਜਾਬ ਵਿੱਚ ਕਿ ਜੋ ਸਾਡੀ ਸਭ ਤੋਂ ਜ਼ਿਆਦਾ ਰਿਸਪੈਕਟਿਡ ਅਤੇ ਵੈਲਿਊਬਲ ਹੋਲੀ ਸਾਈਟ ਹੈਗੀ ਉਹਦੇ ਨੇੜੇ ਕੁਛ ਇਸ ਤਰ੍ਹਾਂ ਦੇ ਸਟੈਚੂਜ ਰੱਖੇ ਜਾਣ ਅਤੇ ਕੋਈ ਪ੍ਰੋਸੈਸ ਨਹੀਂ ਐਗਜ਼ਿਸਟ ਕਰਦਾ ਕਿ ਉਹ ਚੀਜ਼ ਨੂੰ ਥੋੜ੍ਹਾ ਸੋਚਿਆ ਜਾਏ ਬਿਫੋਰ ਦੀ ਸਟੈਚੂਜ ਆਰ ਪੁੱਟ ਇਨ ਟੂ ਅ ਪਲੇਸ ਲਾਈਕ ਦੈਟ ਨਹੀਂ ਸਟੈਚੂਆਂ ਦਾ ਮਤਲਬ ਹੀ ਕੋਈ ਨਹੀਂ ਉੱਥੇ ਜੀ ਤੇ 4 ਸਾਲ ਡਾਕਟਰ ਸਾਹਿਬ 4 ਸਾਲ ਉੱਥੇ ਲੱਗੇ ਹੋਏ ਹੈ ਪਰਮਿਸ਼ਨ ਤੁਹਾਡੇ ਵਿਚਾਰ ਵਿੱਚ ਪਰਮਿਸ਼ਨ ਕਿਹਨੂੰ ਦਿੱਤੀ ਦੇਖੋ ਨਾ ਜੀ ਇਹਦੀ ਬੈਕਗ੍ਰਾਉਂਡ ਹੈ ਨਾ ਜਿਹੜੀ ਇਹ ਡਰਦੇ ਨੇ ਲੋਕ ਉੱਥੇ ਮੈਂ ਇੱਥੇ ਪਿੱਛੇ ਆਇਆ ਸੀ ਮੇਰੀ ਹੋਈ ਸੀ ਇੱਥੇ ਆਪਣੇ ਐਕਸਲੈਂਸ ਸਿੱਖਿਜ਼ਮ ਨਾਲ ਸਪੌਂਸਰ ਕੀਤੀ ਸੀ ਕਿਤਾਬ ਜੀ ਉਹ ਮੈਂ ਉਹਨੂੰ ਪੁੱਛ ਬੈਠਾ ਮੈਂ ਕਿਹਾ ਜੀ ਤੁਸੀਂ ਗੱਲ ਸੁਣੋ ਇਹ ਹਿੰਦੂ ਧਰਮ 'ਤੇ ਤੁਸੀਂ ਸਾਰੀ ਇਹ ਲਿਖ ਬੈਠੇ ਹਾਂ ਅਤੇ ਮੈਂ ਤਾਂ ਸਪੌਂਸਰ ਨਹੀਂ ਕਰਨੀ ਇਹ ਕਿਉਂ ਇਸ ਕਰਕੇ ਸਿੱਖ ਕੌਮ ਨੂੰ ਹਮੇਸ਼ਾ ਸਾਵਧਾਨ ਰਹਿਣਾ ਚਾਹੀਦਾ ਇਹਨਾਂ ਲੋਕਾਂ ਤੋਂ ਜੀ ਡਾਕਟਰ ਸਾਹਿਬ ਜੀ ਪਰ ਜਿਹੜੇ ਪਰ ਉਹਨਾਂ ਇਹ ਭੁੱਲ ਜਾਂਦੇ ਨੇ ਕਿ ਸਿੱਖ ਜਿਹੜੇ ਕੌਮ ਨੇ ਅੱਜ ਕੱਲ੍ਹ ਬਹੁਤ ਤਾਕਤਵਰ ਨੇ ਬਾਹਰ ਬੈਠੇ ਨੇ ਜਿਹੜੇ ਉਹ ਅਸੀਂ ਹਰ ਇੱਕ ਤਰ੍ਹਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਨੂੰ ਤਿਆਰ ਹਾਂ ਉਹ ਸਾਡਾ ਕਈ ਦਫ਼ਾ ਕਮਿਊਨੀਕੇਸ਼ਨ ਪ੍ਰੋਬਲਮ ਸਾਡੀ ਹੈ ਪੰਜਾਬ ਦੇ ਸਿੱਖਾਂ ਦੇ ਅਤੇ ਬਾਹਰਲੇ ਸਿੱਖਾਂ ਦੀ ਕਮਿਊਨੀਕੇਸ਼ਨ ਪ੍ਰੋਬਲਮ ਮੈਨੂੰ ਲੱਗਦੀ ਹੈ ਜੇ ਕਮਿਊਨੀਕੇਸ਼ਨ ਪ੍ਰੋਬਲਮ ਹੁਣ ਦੇਖੋ ਮੈਂ ਪਿੰਡ ਤੋਂ ਸ਼ੁਰੂ ਕੀਤਾ ਹੁਣ ਫਿਰ ਚਿੱਟਾ ਪੰਜਾਬ ਦੇ ਵਿੱਚ ਸਾਰਾ ਚਿੱਟੇ ਦੇ ਤੁਹਾਨੂੰ ਪਤਾ ਵੀ ਬਿਮਾਰੀ ਚੱਲੀ ਹੋਈ ਹੈ ਮੈਂ ਪਿੰਡ ਤੋਂ ਸ਼ੁਰੂ ਕੀਤਾ ਮੈਂ ਸਿੱਖਾਂ ਉਹਨਾਂ ਨੂੰ ਆਖਿਆ ਵੀ ਆਪਣੇ ਮੈਂ ਨੈਫਸ਼ੀ ਨੂੰ ਆਖਿਆ ਵੀ ਤੁਸੀਂ ਲਿਸਟ ਬਣਾ ਕਿਹੜੇ ਚਿੱਟੇ ਉਹ ਖਾਂਦੇ ਨੇ ਉਹ ਕਹਿੰਦੇ ਚਾਲੀਆਂ ਦੀ ਲਿਸਟ ਬਣਾਈ ਮੈਂ ਕਿਹਾ ਵੀ ਹਰ ਇੱਕ ਨੂੰ 10-10 ਹਜ਼ਾਰ ਜਿਸ ਸੜਕ ਤੇ ਸਟੈਚੂ ਲੱਗੇ ਹੋਏ ਸੀ ਤੁਹਾਡੇ ਖਿਆਲ ਵਿੱਚ ਉੱਥੇ ਹੋਣਾ ਕੀ ਚਾਹੀਦਾ ਇੰਨੀ ਲਾਗੇ ਹਰਿਮੰਦਰ ਸਾਹਿਬ ਦੇ ਬਣਿਆ ਹੋਇਆ ਹੈਰੀਟੇਜ ਵਿਲੇਜ ਉਹਦੇ ਚ ਕੀ ਹੋਣਾ ਚਾਹੀਦਾ ਕਈ ਚੌਂਕ ਵੀ ਬਣੇ ਹੋਏ ਨੇ ਈਵਨ ਪਾਕਿਸਤਾਨ ਦੇ ਵਿੱਚ ਉਹਨਾਂ ਨੇ ਲਾਇਆ ਭਗਤ ਸਿੰਘ ਦਾ ਜੀ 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 ਆਪਣੇ ਪੰਜਾਬ ਆਪਣੀ ਦੀ ਗੱਲ ਹੋਰ ਛੱਡੋ ਤੁਸੀਂ ਪਾਕਿਸਤਾਨ ਜਿੱਥੇ ਪਿੰਡ ਦੇ ਵਿੱਚ ਜੰਮੇ ਸੀ ਨਾ ਉੱਥੇ ਉਹਨਾਂ ਦੀ ਉੱਥੇ ਬੜਾ ਇਹ ਚੱਲਿਆ ਉਹਨਾਂ ਦੀ ਬਹਿਸ ਚੱਲੀ ਉਹ ਕਹਿੰਦੇ ਨਹੀਂ ਭਗਤ ਸਿੰਘ ਦੇ ਅਖੀਰ ਦੇ ਵਿੱਚ ਉਹਨਾਂ ਨੇ ਕੋਈ ਭਗਤ ਸਿੰਘ ਦਾ ਚੌਕ ਹੋਣਾ ਚਾਹੀਦਾ ਜੀ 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 ਤੁਹਾਡੇ ਖਿਆਲ ਵਿੱਚ ਜੀ ਦੇਖੋ ਅਗਰ ਤੁਸੀਂ ਦੇਖੋ ਇਹ ਹਰ ਇੱਕ ਸਿੱਖ ਨੂੰ ਯਾਦ ਰੱਖਣਾ ਚਾਹੀਦਾ ਅਗਰ ਤੁਸੀਂ ਆਪਣੇ ਬਜ਼ੁਰਗਾਂ ਦੀ ਕੁਰਬਾਨੀਆਂ ਨੂੰ ਅੱਗੇ ਲੈ ਕੇ ਆਓਗੇ ਸਾਡੇ ਆਉਣ ਵਾਲੇ ਬੱਚੇ ਆ ਨਾ ਜਿਹੜੇ ਉਹਨਾਂ ਨੂੰ ਵੀ ਇਹ ਰਸਤਾ ਮਿਲੇਗਾ ਜੀ ਉਹਨਾਂ ਨੂੰ ਵੀ ਸੇਧ ਮਿਲੇਗੀ ਕਿ ਸਾਡੇ ਬਜ਼ੁਰਗ ਇਸ ਤਰ੍ਹਾਂ ਦੇ ਸੀ ਸਾਨੂੰ ਇਸ ਤਰ੍ਹਾਂ ਦੇ ਹੋਣਾ ਚਾਹੀਦਾ ਦੇਖੋ ਮੋਰਲ ਜਿਹੜਾ ਇੰਨਾ ਸਟਰੋਂਗ ਆਪਣੇ ਸਿੱਖਾਂ ਦਾ ਜੀ ਦੇਖੋ ਨਾ
ਇੱਕ ਇੰਸੀਡੈਂਟ ਦੱਸਦਾ। ਇਹ ਸੀ ਨਾ ਜਦੋਂ ਲੜਾਈ ਨੂੰ ਲੜ ਸਿੱਖਾਂ ਦੇ ਨਾਲ ਲੜਾਈ ਲੱਗਦੀ ਸੀ, ਮੁੜ ਕੇ ਸਾਡੇ ਪਿੰਡ ਤੋਂ ਕੋਠੇ ਤੋਂ ਚੜ ਕੇ ਨਾ ਉੱਥੇ ਲਾਠ ਬਣੀ ਹੋਈ ਆ ਭੂੰਦੜੀ, ਉੱਥੇ ਇਹਨਾਂ ਦਾ ਜਨਰਲ ਮਾਰਿਆ ਸੀ ਸਿੱਖਾਂ ਨੇ ਮੁਲਕੀ ਦੀ ਲੜਾਈ ਦੇ ਵਿੱਚ। ਉਹ ਜਨਰਲ ਸਿੱਖ ਦੇ ਘਰ ਆਪਦੀ ਬੇਟੀਆਂ ਨੂੰ ਨਾ ਸਿੱਖ ਦੇ ਘਰ ਹਵਾਲੇ ਕਰ ਜਾਂਦੇ ਸੀ। ਉਹ ਕਹਿੰਦੇ ਵੀ ਤੁਸੀਂ ਲੜਨ ਸਿੱਖਾਂ ਨਾਲ ਜਾਂਦੇ ਹੋ ਤੇ ਤੁਸੀਂ ਆਪਦੀਆਂ ਬੇਟੀਆਂ ਇੱਥੇ ਨੌਜਵਾਨ ਬੇਟੀਆਂ ਬੱਚੇ ਇੱਥੇ ਛੱਡ ਜਾਂਦੇ ਹੋ। ਉਹ ਕਹਿੰਦੇ ਸਾਨੂੰ ਇੰਨਾ ਦੁਆਰ ਆ ਸਿੱਖਾਂ ਦਾ ਕਿ ਇਹ ਬਹੂ ਬੇਟੀ ਨੂੰ ਇਹ ਇੱਜ਼ਤ ਬਚਾ ਕੇ ਰੱਖਣਗੇ। ਕਿ ਤੁਹਾਡੇ ਖਿਆਲ 'ਚ ਕਿ ਸਿੱਖ ਇਤਿਹਾਸ ਇੰਨਾ ਰਿਚ ਹੈ ਕਿ ਸਾਡੀ ਹਿਸਟਰੀ, ਸਾਡੀ ਕੁਰਬਾਨੀਆਂ ਜੋ ਸਾਡੀ ਹਿਸਟਰੀ ਵਿੱਚ ਕੀਤੀਆਂ ਸਾਡੇ ਐਨਸੈਸਟਰਸ ਨੇ, ਉਹਨਾਂ ਦੇ ਬਾਰੇ ਸਟੈਚੂਜ਼ 'ਤੇ ਉਹਨਾਂ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ ਹੈਰੀਟੇਜ ਪਾਰਕ ਵਿੱਚ, ਨਾ ਕਿ ਇਸ ਤਰ੍ਹਾਂ ਦੇ ਫੋਕ ਸਟੈਚੂਜ਼ ਜੋ ਪਿਛਲੇ 4 ਸਾਲਾਂ ਤੋਂ ਉੱਥੇ ਬਣੇ ਹੋਏ ਹੈ ਅਤੇ ਅੱਜ ਜਾ ਕੇ ਔਡਰ ਆਇਆ ਪੰਜਾਬ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਤੋਂ ਉਹਨਾਂ ਦੀ ਰੀਲੋਕੇਸ਼ਨ ਦਾ। ਅਤੇ ਡਾਕਟਰ ਸਾਹਿਬ, ਮੈਂ ਸਭ ਤੋਂ ਪਹਿਲੇ ਥੈਂਕ ਯੂ ਕਰਨਾ ਚਾਹਾਂਗੀ ਤੁਸੀਂ ਸਾਡੇ ਨਾਲ ਇਹ ਵਿਚਾਰ ਸਾਂਝੇ ਕੀਤੇ। ਅਤੇ ਇੱਥੇ ਆਪਾਂ ਛੋਟੀ ਜਿਹੀ ਇੱਕ ਬ੍ਰੇਕ ਲਈ ਰੁਕਦੇ ਹਾਂ, ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਤੁਹਾਡੀ ਵੀ ਕਾਲ ਆਪਾਂ ਚੁੱਕਾਂਗੇ ਅਤੇ ਬਾਕੀ ਆਡੀਅੰਸ ਨਾਲ ਵੀ ਗੱਲ ਕਰਾਂਗੇ ਇਸ ਟੌਪਿਕ 'ਤੇ। ਤੁਸੀਂ ਵੇਖਦੇ ਰਹੋ ਅੱਜ ਦਾ ਮੁੱਦਾ। ਇੱਕ ਵਾਰ ਫਿਰ ਸਾਰਿਆਂ ਦਾ ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਅਤੇ ਗੱਲ ਹੋ ਰਹੀ ਹੈ ਅੰਮ੍ਰਿਤਸਰ ਵਿੱਚ ਰੀਲੋਕੇਸ਼ਨ ਉਨ ਸਟੈਚੂਜ਼ ਦੀ ਜਿਨ੍ਹਾਂ ਨੂੰ 2016 ਵਿੱਚ ਰੱਖਿਆ ਸੀ ਹਰਿਮੰਦਰ ਸਾਹਿਬ ਦੇ ਲਾਗੇ ਹੈਰੀਟੇਜ ਸਟਰੀਟ ਦੇ ਵਿੱਚ, ਅਤੇ ਕੁਛ ਹੀ ਹਫ਼ਤਿਆਂ ਪਹਿਲੇ ਨਿਹੰਗ ਸਿੰਘਾਂ ਨੇ ਉਸ ਸਟੈਚੂ ਨੂੰ ਤੋੜਨ ਦੀ ਕੋਸ਼ਿਸ਼ ਵਿੱਚ ਅਰੈਸਟ ਕਰਾ ਲਿਆ ਅਤੇ ਉਹਨਾਂ ਦੀ ਰੀਸੈਂਟ ਰਿਲੀਜ਼ ਅਤੇ ਜੋ ਉਹਨਾਂ ਦੇ ਐਲੀਗੇਸ਼ਨਸ ਲੱਗੇ ਸੀ ਉਹਨਾਂ ਦੇ ਚਾਰਜਸ ਡਰੋਪ ਕਰਨ ਤੋਂ ਬਾਅਦ, ਅਤੇ ਅੱਜ ਸਾਡੀ ਇਹ ਗੱਲ ਹੋ ਰਹੀ ਹੈ ਕਿ ਇੱਥੇ ਤੱਕ ਨੌਬਤ ਪਹੁੰਚੀ ਕਿਉਂ। ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਗੱਲ ਆਪਾਂ ਕਰਨੀ ਹੈ ਕਿ ਇਹ ਚੀਜ਼ ਫਿਰ ਨਾ ਰਿਪੀਟ ਹੋਏ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ? ਹਾਂਜੀ, ਹਾਂਜੀ, ਕੀ ਹਾਲ ਹੈ ਤੁਹਾਡਾ? ਸਤਿ ਸ਼੍ਰੀ ਅਕਾਲ ਪ੍ਰੋਫੈਸਰ ਟੇਸੀ, ਹਾਂਜੀ ਦੱਸੋ। ਤੁਸੀਂ ਬੜਾ ਇੰਪੋਰਟੈਂਟ ਇਸ਼ੂ ਲਿਆਂਦਾ ਆ। ਥੈਂਕ ਯੂ ਜੀ। ਤੇ ਦੇਖੋ, ਅਸਲ ਗੱਲ ਇਹ ਹੈ, ਇਹ ਹੋਇਆ ਤਾਂ ਇਹ ਲੱਗੇ ਤਾਂ ਕਿਉਂਕਿ ਜਿਨ੍ਹਾਂ ਨੇ ਲਾਏ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਧਰਮ ਤੇ ਸਭਿਆਚਾਰ ਦਾ ਸੰਬੰਧ ਤਾਂ ਹੁੰਦਾ ਨੇੜੇ ਦਾ, ਪਰ ਇਹਨਾਂ ਵਿੱਚ ਫਰਕ ਵੀ ਹੁੰਦਾ ਜੀ। ਜਿਹੜਾ ਕਲਚਰਲ ਹੈਰੀਟੇਜ ਆ ਤੇ ਹਿਸਟੋਰੀਕਲ ਹੈਰੀਟੇਜ ਆ ਉਹਦਾ ਫਰਕ ਹੁੰਦਾ ਜੀ। ਜੀ, ਜਿਹੜੀ ਕਲਚਰਲ ਹੈਰੀਟੇਜ ਆ ਸਾਡੀ ਵਿਰਾਸਤ ਹੈ ਜਿਹੜੀ ਜੀ, ਗਿੱਧਿਆਂ ਦੀ, ਭੰਗੜੇ ਦੀ ਜਾਂ ਏਦਾਂ ਦੀ ਸਾਰੀ ਹੱਸਣ ਖੇਡਣ ਦੀ, ਉਹਦਾ ਧਰਮ ਨਾਲ ਸੰਬੰਧ ਤਾਂ ਹੈਗਾ ਪਰ ਦੂਰ ਦਾ ਆ, ਨੇੜੇ ਦਾ ਨਹੀਂ ਇੰਨਾ। ਪ੍ਰੋਫੈਸਰ, ਤੁਹਾਡੇ ਖਿਆਲ ਵਿੱਚ ਆਪਾਂ ਕੀ ਕਰ ਸਕਦੇ ਹਾਂ ਐਜ਼ ਅ ਕਮਿਊਨਿਟੀ, ਭਾਵੇਂ ਉਹ ਐਨ ਆਰ ਆਈ ਸਾਈਡ 'ਤੇ ਹੋਏ ਜਾਂ ਇੰਡੀਆ ਵਿੱਚ, ਪੰਜਾਬ ਵਿੱਚ ਵਸਦੀ ਜੋ ਸਾਡੀ ਕੌਮ ਹੈ, ਉਹ ਕੀ ਕਰ ਸਕਦੀ ਹੈ ਤਾਂ ਕਿ ਇਸ ਤਰ੍ਹਾਂ ਦੀ ਗੱਲ ਫਿਰ ਨਾ ਰਿਪੀਟ ਹੋਏ? ਅਸਲ ਵਿੱਚ ਇਹ ਹੈ ਵੀ ਇਹਦੇ ਲਈ ਕਰਨਾ ਇਹ ਚਾਹੀਦਾ ਵੀ ਜਿਨ੍ਹਾਂ ਨੇ ਇਹ ਉੱਥੇ ਆਰਗਨਾਈਜ਼ ਕੀਤਾ ਲਵਾਉਣ ਲਈ ਜੀ, ਉਹਨਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ, ਕੋਈ ਸਬ ਕਮੇਟੀ ਬਣਾਉਣੀ ਚਾਹੀਦੀ ਸੀ ਵੀ ਵੈਦਰ ਇੱਥੇ ਕਿਹੜੇ ਹੈਰੀਟੇਜ ਦੇ ਕਿਹੜੇ ਚਿੰਨ੍ਹ ਲੱਗਣੇ ਚਾਹੀਦੇ ਆ ਜੀ। ਜੀ ਜੀ, ਤੇ ਹੈਰੀਟੇਜ ਦੇ ਚਿੰਨ੍ਹ ਹੋਰ ਵੀ ਹੈਗੇ ਜਿਹੜੇ ਲਾਏ ਜਾ ਸਕਦੇ ਸੀ ਜੀ। ਹਰੀ ਸਿੰਘ ਨਲੂਆ ਦੀ ਤਸਵੀਰ ਲਾਈ ਜਾ ਸਕਦੀ ਹੈ ਜੀ, ਸ਼ਾਮ ਸਿੰਘ ਅਟਾਰੀ ਵਾਲਾ ਦੀ ਲਾਈ ਜਾ ਸਕਦੀ ਸੀ, ਭਗਤ ਸਿੰਘ ਦੀ ਹੁਣੇ ਡਾਕਟਰ ਸਾਹਿਬ ਨੇ ਕਿਹਾ ਸੀ ਲਾਈ ਜਾ ਸਕਦੀ, ਕਰਤਾਰ ਸਿੰਘ ਸਰਾਭਾ ਦੀ, ਬਾਬਾ ਜਵਾਲਾ ਸਿੰਘ ਦੀ, ਗਦਰੀ ਪਾਰਟੀ ਦੇ ਜਿਹੜੇ ਯੋਧੇ ਸੀ ਜੀ, ਉਹਨਾਂ ਵਿੱਚੋਂ ਕੁਝ ਚੁਣ ਕੇ ਲਾਈਆਂ ਜਾ ਸਕਦੀਆਂ ਸੀ ਜੀ। ਲੇਕਿਨ ਇਹ ਜਿਹੜਾ ਗਿੱਧੇ ਭੰਗੜੇ ਤੇ ਡਾਂਸ ਇਸ ਤਰ੍ਹਾਂ ਦੀ ਜਿਹੜੀ ਦਰਬਾਰ ਸਾਹਿਬ ਦੇ ਨੇੜੇ ਉੱਥੇ ਜਦੋਂ ਲੋਕ ਜਾਂਦੇ ਆ ਤੇ ਉਹਨਾਂ ਦੇ ਮਨ ਵਿੱਚ ਤਾਂ ਹੋਰ ਤਰ੍ਹਾਂ ਦੀ ਭਾਵਨਾ ਹੁੰਦੀ ਆ ਜੀ। ਤੁਸੀਂ ਇਹ ਬੜੀ ਸਹੀ ਗੱਲ ਕਹਿੰਦੇ, ਜਿਨ੍ਹਾਂ ਨੇ ਇਹਨੂੰ ਤੋੜਿਆ ਆ ਜੀ 4 ਸਾਲ ਬਾਅਦ ਹੁਣ ਜੀ, ਉਹਨਾਂ ਨੇ ਵੀ ਇਹ ਗਲਤ ਕੀਤਾ, ਇਹ ਐਕਸ਼ਨ ਉਹਨਾਂ ਦਾ ਗਲਤ ਆ ਜੀ, ਕਿਉਂਕਿ ਉਹਨਾਂ ਨੂੰ ਸਿਰਫ ਲਿਖ ਕੇ ਦੇਣਾ ਚਾਹੀਦਾ ਸੀ ਵੀ ਇਹਨਾਂ ਨੂੰ ਇੱਥੋਂ ਰਿਮੂਵ ਕਰੋ ਜੀ, ਉਹ ਆਪਣੀ ਰਾਏ ਦੇ ਸਕਦੇ ਸੀ। ਲੇਕਿਨ ਇਸ ਤਰ੍ਹਾਂ ਜਾ ਕੇ ਕਿਸੇ ਵੀ ਚੀਜ਼ ਦੀ ਭੰਨ ਤੋੜ ਕਰਨੀ ਇਹ ਕ੍ਰਿਮੀਨਲ ਐਕਟ ਆ, ਇਹ ਵੱਖਰੀ ਗੱਲ ਆ ਵੀ ਗਵਰਨਮੈਂਟ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ ਆ, ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਆ ਜੀ,
ਲੇਕਿਨ ਨਹੀਂ ਨੌਬਤ ਹੀ ਨਹੀਂ ਇੱਥੇ ਤੱਕ ਆਣੀ ਚਾਹੀਦੀ ਸੀ। ਨੌਬਤ ਇੱਥੋਂ ਨਹੀਂ ਕਿਉਂਕਿ ਉਹਨਾਂ ਨੂੰ ਭੰਨ ਤੋੜ ਕਰਨ ਦੇ ਤਾਂ ਵਾਰਨਿੰਗ ਦੇਣੀ ਚਾਹੀਦੀ ਸੀ ਜੀ, ਵੀ ਇਹਨਾਂ ਨੂੰ ਇੱਥੋਂ ਰਿਮੂਵ ਕਰੋ, ਤੁਸੀਂ ਹੋਰ ਕਿਤੇ ਲਾ ਦਿਓ ਜੀ। ਥੈਂਕ ਯੂ ਫੋਰ ਹਾਂਜੀ, ਫਿੱਕੇ ਤੇ ਬਿਲਕੁਲ ਹੀ ਹੋ ਜਾਾਂਗੇ, ਇਹ ਵੀ ਚੀਜ਼ਾਂ ਚੱਲਣੀਆਂ ਆ ਜ਼ਿੰਦਗੀ 'ਚ ਜੀ ਜੀ ਜੀ। ਅਸੀਂ ਗੁਰੂ ਨਾਨਕ ਦੇ ਵਿਆਹ ਪੁਰਬ ਨੂੰ ਮਨਾਉਂਦੇ ਹਾਂ, ਬਰਾਤਾਂ ਦੇ ਆਲੇ ਜਾਂਦੇ ਬਟਾਲੇ ਨੂੰ, ਇਹੀ ਲੋਕ ਜਿਹੜੇ ਬੁੱਤ ਤੋੜਨ ਵਾਲੇ ਆ ਇਹ ਉੱਥੇ ਫਿਰ ਬਰਾਤ ਦੇ ਰੂਪ ਵਿੱਚ ਜਾਂਦੇ ਆ। ਹੁਣ ਇਹ ਕਲਚਰ ਨੂੰ ਤੇ ਸੱਭਿਆਚਾਰ ਧਰਮ ਨੂੰ ਤੁਸੀਂ ਟੋਟਲੀ ਨਹੀਂ ਦਿਖੇੜ ਸਕਦੇ ਜੀ ਜੀ, ਤੇ ਇਸ ਕਰਕੇ ਇਹ ਜਿਹੜਾ ਜੋ ਵੀ ਹੋਇਆ ਬੇਸਵਾਦੀ ਹੋਈ ਆ, ਇਹ ਬੇਸਵਾਦੀ ਸਾਰੀਆਂ ਧਿਰਾਂ ਨੂੰ ਹੀ ਬਹੁਤੀ ਚੰਗੀ ਨਹੀਂ ਲੱਗਣੀ, ਲੇਕਿਨ ਸਰਕਾਰ ਨੇ ਚੰਗਾ ਹੀ ਕੀਤਾ ਵੀ ਉਹਨਾਂ ਦੇ ਉੱਤੇ ਜੁਰਮ ਜਿਹੜੇ ਆ ਉਹ ਨਹੀਂ ਲਾਏ, ਤੇ ਉਹਨਾਂ ਨੂੰ ਉਹਨਾਂ ਦੇ ਕਰਾਇਆ ਉਹਨਾਂ ਦੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਮੁਕੱਦਮਾ ਨਹੀਂ ਬਣਾਇਆ, ਤੇ ਉਹਨਾਂ ਨੂੰ ਮਾਫ਼ ਕਰ ਦਿੱਤਾ ਤੇ ਨਾਲੇ ਕਹਿ ਦਿੱਤਾ ਵੀ ਇਹਨਾਂ ਨੂੰ ਹੋਰ ਕਿਤੇ ਲਾ ਦਿਓ, ਇਹਨਾਂ ਰੀਲੋਕੇਟ ਕਰ ਦਿਓ। ਥੈਂਕ ਯੂ ਸੋ ਮਚ ਪ੍ਰੋਫੈਸਰ, ਥੈਂਕ ਯੂ ਥੈਂਕ ਯੂ ਸੋ ਮਚ ਪ੍ਰੋਫੈਸਰ ਟੇਸੀ ਜੀ, ਤੁਹਾਡੇ ਵਿਚਾਰ ਬੜੇ ਟੂ ਦਾ ਪੁਆਇੰਟ ਸੀਗੇ ਇਸ ਗੱਲ ਦੇ ਕਿ ਉੱਥੇ ਕੁਛ ਵੀ ਆਪਾਂ ਲਾ ਸਕਦੇ ਸੀ ਕਿ ਇੰਨੇ ਹਿਸਟੋਰੀਕਲ ਫਿਗਰ ਸਾਡੀ ਹਿਸਟਰੀ ਵਿੱਚ ਹੈਗੇ। ਅਤੇ ਹੋਰ ਕਾਲਰਸ ਤੋਂ ਸੁਣਦੇ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ ਜਸ ਪੰਜਾਬੀ ਦੇ ਨਾਲ, ਸਾਂਝੇ ਕਰੋ ਆਪਣੇ ਵਿਚਾਰ। ਹਾਂਜੀ ਜਸ਼ਮੀਤਾ, ਆਸ਼ਮੀਤਾ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਮੈਂ ਹਰਦੇਵ ਸਿੰਘ ਬੋਲ ਰਿਹਾ, ਲੌਂਗ ਆਈਲੈਂਡ ਤੋਂ, ਨਿਊਯਾਰਕ ਤੋਂ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਆਈ ਐਪਰੀਸ਼ੀਏਟ ਯੂਰ ਐਫਰਟ, ਮੈਨੂੰ ਪਤਾ ਯੂ ਬਾਰਨ ਹੇਅਰ ਐਂਡ ਤੁਹਾਡਾ ਇੰਨਾ ਸੰਬੰਧ ਹੈ ਧਰਮ ਨਾਲ, ਤੁਸੀਂ ਜਿਸ ਤਰ੍ਹਾਂ ਇਸ ਮੁੱਦੇ ਦੀ ਗਰਾਊਂਡ ਬਣਾਈ, ਇਹਨੂੰ ਸ਼ੁਰੂ ਕੀਤਾ, ਇਹ ਸਾਰੇ ਬੱਚੇ ਇੱਥੇ ਦੇ ਜੰਮੇ ਆਪਣੇ ਧਰਮ ਨਾਲ, ਪਿੱਛੇ ਆਪਣੇ ਕਲਚਰ ਨਾਲ, ਆਪਣੀਆਂ ਰਿਲੀਜੀਅਸ ਇੰਸਟੀਟਿਊਸ਼ਨ ਦੀਆਂ ਭਾਵਨਾ ਨਾਲ ਜੁੜੇ ਹੋਣ, ਤੇ ਬਹੁਤ ਵਧੀਆ ਗੱਲ ਆ। ਥੈਂਕ ਯੂ ਜੀ, ਥੈਂਕ ਯੂ। ਤੇ ਹਰਦੇਵ ਜੀ, ਤੁਹਾਡੇ ਖਿਆਲ 'ਚ ਕੀ ਹੋਣਾ ਚਾਹੀਦਾ ਸੀ, ਕੀ ਆਪਾਂ ਹੁਣ ਕਰ ਸਕਦੇ ਹਾਂ ਤਾਂ ਕਿ ਇਸ ਤਰ੍ਹਾਂ ਦੀ ਕੋਈ ਇੰਸੀਡੈਂਟ ਰਿਪੀਟ ਨਾ ਹੋਏ, ਇੱਥੇ ਤੱਕ ਨੌਬਤ ਹੀ ਨਾ ਆਏ ਕਿ ਨਿਹੰਗਾਂ ਨੂੰ ਅਰੈਸਟ ਕਰਕੇ ਜੇਲ੍ਹ 'ਚ ਸਾਨੂੰ ਪਾਉਣਾ ਪਏ, ਅਤੇ ਤੁਹਾਡੇ ਕੀ ਵਿਚਾਰ ਹੈ ਇਸ ਗੱਲ ਬਾਰੇ? ਹਾਂ ਅਸ਼ਮਿਤਾ, ਇਹਦੇ 'ਚ ਨਾ ਮੈਂ ਥੋੜ੍ਹੀ ਜਿਹੀ ਬੈਕਗਰਾਉਂਡ ਦੱਸਣੀ ਚਾਹੁੰਦਾ। ਤੁਸੀਂ ਵਾਰ ਵਾਰ ਇਹ ਸਵਾਲ ਪੁੱਛ ਰਹੇ ਸੀਗੇ ਕਿ ਸਾਡਾ ਸਿੱਖ ਧਰਮ ਦਾ ਜਜ਼ਬਾ ਜਿਹੜਾ ਹੈਗਾ ਉਹਦੇ ਖਿਲਾਫ ਜਿਹੜੇ ਨੇ ਇਹ ਸਟੈਚੂਜ ਲਾਏ ਗਏ ਨੇ। 4 ਸਾਲ ਪਹਿਲਾਂ ਕਿਉਂ ਨਹੀਂ ਇਹ ਗੱਲ ਚੱਲੀ ਜਦੋਂ ਇਹ ਲੱਗੇ ਸੀਗੇ? ਉਹਦਾ ਕਾਰਨ ਇਹ ਆ ਜਿਸ ਪਾਰਟੀ ਦਾ, ਮੈਂ ਸਿੱਧੇ ਰੂਪ 'ਚ ਕਹਾਂ, ਅਕਾਲੀ ਦਲ ਬਾਦਲ ਦਾ ਕਬਜ਼ਾ ਹੈ ਸਾਰਾ, ਅਕਾਲੀ ਦਲ ਬਾਦਲ SGPC ਦਾ ਅਤੇ ਉਹਨਾਂ ਦਾ ਕਬਜ਼ਾ ਆ, ਦੇ ਹੈਵ ਬਿਨ ਸਬਜੂਗੇਟਡ ਬਾਏ ਦਾ ਸੈਂਟਰਲ ਗੌਰਮੈਂਟ। ਸੋ ਉਹ ਜੋ ਉਹਨਾਂ ਨੂੰ RSS ਜਾਂ BJP ਜੋ ਕਹਿੰਦੀ ਆ, ਦੇ ਆਰ ਡੂਇੰਗ ਦੋਜ਼ ਥਿੰਗਸ, ਔਰ ਪੰਜਾਬ ਦੇ ਕਲਚਰ ਨੂੰ ਖਰਾਬ ਕਰਨਾ, ਪੰਜਾਬ ਦੇ ਇਹੋ ਜਿਹੜੇ ਹੈਗੇ ਨੇ ਉੱਥੇ, ਇਹ 4-5 ਸਾਲ ਪਹਿਲਾਂ ਇੱਕ ਉੱਥੇ ਸਕੱਤਰ ਲਾਏ ਗਏ ਸੀ, ਉਸ ਸਰਦਾਰ ਸੀਗੇ, ਉਹਨਾਂ 'ਤੇ ਬੜਾ ਵੱਡਾ ਦੋਸ਼ ਲੱਗਾ ਸੀ, ਉਹਨਾਂ ਦੇ ਖਿਲਾਫ਼ ਗੱਲ ਵੀ ਚੱਲੀ ਸੀ, ਸਿੱਖ ਜਥੇਬੰਦੀਆਂ ਨੇ ਕਿਹਾ ਸੀ ਕਿ ਉਹ ਜਿਹੜੀ ਏਜ ਰਿਟਾਇਰਮੈਂਟ ਹੈ SGPC ਦੀ, ਉਹਨਾਂ ਦੀ ਏਜ ਅੱਗੇ ਹੀ ਉਹਦੇ ਤੋਂ ਵੱਧ ਆ, ਅਤੇ ਉਹਨਾਂ ਨੂੰ ਤਨਖਾਹ ਵੀ 2 ਲੱਖ ਰੁਪਈਆ ਸਪੈਸ਼ਲੀ ਪਰ ਮੰਥ ਦਿੱਤੀ ਗਈ ਸੀ, ਅਤੇ ਉਸ ਬੰਦੇ ਨੂੰ ਸਪੈਸ਼ਲੀ ਕਿਤੇ ਉੱਤੋਂ ਲਵਾਇਆ ਗਿਆ ਸੀਗਾ। ਸੋ ਆਈ ਥਿੰਕ ਦੈਟ ਵਾਜ਼ ਹਿਸ ਟੈਨਿਓਰ ਵੈਨ ਦੀਸ ਸਟੈਚੂਜ਼ ਹੈਡ ਬੀਨ ਅਪੁਆਇੰਟਡ ਦੇਅਰ। ਸੋ ਇਹ ਸਭ ਕੁਛ ਜੋ ਹੈ ਨਾ, ਇੱਕ ਕਿਤਾਬ ਹਰਜਿੰਦਰ ਸਿੰਘ ਦਲਗੀਰ ਦੀ, ਉਹਨਾਂ ਨੇ ਲਿਖਿਆ ਉਹਦੇ ਵਿੱਚ, ਹਾਈਜੈਕਿੰਗ ਆਫ ਸਿੱਖ ਪੰਥ ਬਾਈ ਬਾਦਲ ਅਕਾਲੀ ਦਲ, ਰਿਲੀਜ਼ ਹੋਈ ਆ ਕੁਛ ਮਹੀਨੇ ਪਹਿਲਾਂ, ਇੱਕ ਕਲਿੱਪ ਵੀ ਅੱਜ ਕੱਲ੍ਹ ਚੱਲੀ ਆ ਉਹਦੀ ਸੋਸ਼ਲ ਮੀਡੀਆ 'ਤੇ। ਸੋ ਸਭ ਕੁਛ ਜੋ ਹੈ ਨਾ, ਇਹ ਸਭ ਕੁਝ ਉਹਨਾਂ ਦੇ ਅਧੀਨ ਹੋ ਕੇ, ਸੈਂਟਰ ਦੇ ਅਧੀਨ ਸਿੱਖਾਂ ਨਾਲ ਜੋ ਵਧੀਕੀਆਂ ਅੱਜ ਤੱਕ ਹੋ ਰਹੀਆਂ ਨੇ, ਉਹ ਸਭ ਕੁਛ ਉਹਦੇ ਅਧੀਨ ਜਿਹੜਾ ਹੈ ਉਹ ਹੋ ਰਿਹਾ ਆ। ਤੇ ਹਰਦੇਵ ਹਾਂਜੀ, ਤੁਹਾਡੇ ਖਿਆਲ 'ਚ ਜੋ ਇਨ ਨਿਹੰਗਾਂ ਨੇ ਕੀਤਾ, ਡਿਸਟਰਕਸ਼ਨ ਕੀਤੀ ਇਨ ਸਟੈਚੂਜ਼ ਦੀ, ਉਹ ਜਾਇਜ਼ ਸੀਗੀ ਇਸ ਸਿਚੁਏਸ਼ਨ ਵਿੱਚ? ਓਕੇ, ਗਿਵਿੰਗ ਆਨਸਰ ਆਫ ਦੈਟ, ਮੇਰੇ ਤੋਂ ਪਹਿਲਾਂ ਕਾਲਰ ਤੁਹਾਨੂੰ ਦੱਸ ਰਹੇ ਸੀ ਵੀ ਉਹਨਾਂ ਨੇ ਜਾਇਜ਼ ਨਹੀਂ ਕੀਤਾ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਇਫ ਯੂ ਲਿਸਨ ਦੇ ਕਲਿੱਪ, ਆ ਜਿੰਨੇ ਤੁਸੀਂ ਵੀਡੀਓ ਵਿਖਾ ਰਹੇ ਹੋ ਇਹਨਾਂ ਦੀ ਸਕਰੀਨ 'ਤੇ, ਉਹਨਾਂ ਨੇ ਦੱਸਿਆ ਵਾ ਕਿ ਅਸੀਂ ਕਈ ਚਿਰ ਪਹਿਲਾਂ DC ਅੰਮ੍ਰਿਤਸਰ ਨੂੰ ਐਪਲੀਕੇਸ਼ਨ ਦਿੱਤੀ, ਮੇਅਰ ਨੂੰ ਐਪਲੀਕੇਸ਼ਨ ਦਿੱਤੀ ਕਿ ਦੋਜ਼ ਆਰ ਨਾਟ ਐਕਸੈਪਟੇਬਲ ਸਟੈਚੂਜ਼ ਓਵਰ ਦੇਅਰ ਔਨ ਦਾ ਰਿਲੀਜੀਅਸ ਪਲੇਸ, ਉਹਨਾਂ ਨੂੰ ਹਟਾਉਣਾ ਚਾਹੀਦਾ। ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਸੋ ਇਹ ਉਹਨਾਂ ਕੋਲ ਲਾਸਟ ਹਥਿਆਰ ਸੀਗਾ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਜਦੋਂ ਸਾਰੇ ਨਿਕਲ ਜਾਣ ਨਾ ਹੱਥ 'ਚੋਂ ਗੱਲਾਂ, ਫਿਰ ਤਲਵਾਰ ਚੁੱਕ ਲੈਣੀ ਜਾਇਜ਼ ਆ, ਚੂੰਕਾ ਰਾਜ਼ਨਾਮਾ ਹੀਲ ਤੇ ਦਰਗੁਜ਼ਸ਼ਤ, ਇਹ ਜਿਹੜਾ ਹੈ ਨਾ ਉਦੋਂ ਹਥਿਆਰ ਚੁੱਕ ਲੈਣੇ ਜਿਹੜੇ ਜਾਇਜ਼ ਹੁੰਦੇ। ਸੋ ਉਹਨਾਂ ਨੇ
ਤੇ ਚੂੰਕਾ ਰਾਜਸਮਾ ਹੀਲਤੇ ਦਰ ਗੁਜਸ਼ਟ ਹਲਾਲ ਅਸ ਬੁਰਦਨ ਬਾ ਸ਼ਮਸ਼ੀਰੇ ਦਸਤ ਤੇ ਉਹਨਾਂ ਨੇ ਫਿਰ ਆਖਰੀ ਆਪਣਾ ਜਿਹੜਾ ਸੀ ਨਾ ਹੱਕ ਜਿਹੜੇ ਨੇ ਉਹ ਮਿਲਦੇ ਨਹੀਂ ਉਹ ਲੈ ਜਾਂਦੇ ਆ ਖੋਹ ਜਾਂਦੇ ਆ ਉਹਨਾਂ ਫਿਰ ਇਸ ਕਰਕੇ ਇਹ ਗੱਲ ਜਿਹੜੀ ਆ ਉਹ ਸ਼ੁਰੂ ਕੀਤੀ ਕਿ ਹੁਣ ਉਹਦਾ ਸਿੱਟਾ ਕੀ ਨਿਕਲਣਾ ਸੀਗਾ ਹੁਣ ਸਾਰਾ ਸਿੱਖ ਜਗਤ ਉਹਨਾਂ ਦੇ ਨਾਲ ਹੋ ਗਿਆ ਕਿ ਇਹਨਾਂ ਨੇ ਠੀਕ ਕੀਤਾ ਹੈ ਤਾਂ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਪ੍ਰੈਸ਼ਰ ਤੇ ਆਣ ਕੇ ਉਹ ਕੇਸ ਜਿਹੜੇ ਨੇ ਵਾਪਸ ਕੀਤਾ। ਥੈਂਕ ਯੂ ਸੋ ਮੱਚ ਤੁਹਾਡੀ ਕਾਲ ਲਈ ਹਰਦੇਵ ਜੀ ਤੇ ਹੋਰ ਕਾਲਰਸ ਤੋਂ ਸੁਣਦੇ ਹਾਂ ਉਹਨਾਂ ਦੇ ਵਿਚਾਰ। ਸਤਿ ਸ੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ੍ਰੀ ਅਕਾਲ, ਤੁਸੀਂ ਔਨ ਏਅਰ ਹੋ। ਹੈਲੋ, ਸਤਿ ਸ੍ਰੀ ਅਕਾਲ ਬੇਟਾ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਥੈਂਕ ਯੂ, ਤੁਸੀਂ ਹੋਲਡ ਕਰਕੇ ਵੇਟ ਕੀਤੀ ਸਾਡੀ ਤੇ ਦੱਸੋ ਤੁਹਾਡੇ ਕੀ ਵਿਚਾਰ ਹੈ ਇਸ ਗੱਲ ਦੇ। ਤੁਹਾਡੇ ਇਹ ਹੀ ਆ ਆਪਣੇ, ਮੈਂ ਕੈਲੀਫੋਰਨੀਆ ਤੋਂ ਬੋਲਦਾ, ਵਿਚਾਰ ਇਹ ਆ ਕਿ ਇਹ 2-4 ਦਿਨ ਵਿੱਚ ਆ ਮਹੀਨੇ ਚ ਲਿਆ ਹੀ ਬਣ ਗਿਆ ਬੁੱਤ, ਰਾਈਟ ਜੀ। ਇਹ ਬਣਨ ਨੂੰ ਲੱਗ ਵੀ ਗਿਆ ਹੋਣਾ, 6 ਮਹੀਨੇ ਲੱਗ ਗਏ ਹੋਗੇ, 7, ਕਿਸੇ ਨੂੰ ਉਸ ਵੇਲੇ ਖਿਆਲ ਹੀ ਨਹੀਂ ਆਇਆ ਜੀ। ਕੋਈ ਉਹਦੇ ਵਿੱਚ ਹੈ ਨਾ ਇਹ ਬੁੱਧੀ ਜੀਵੀ ਜਿਹੜਾ ਆ ਕੇ ਇਹਨਾਂ ਦੱਸੇ ਵੀ ਮਰਯਾਦਾ ਦੇ ਖਿਲਾਫ ਆ ਇੱਥੇ ਗੁਰਦੁਆਰਾ ਸਾਹਿਬ ਦੇ, ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਬੰਦਾ ਹੋਵੇ, ਉਹ ਕਾਹਤੇ ਇਹਨੂੰ ਮਨੀ ਨੂੰ ਖਰਾਬ ਕਰਦੇ ਗੁਰਦੁਆਰੇ ਦੀ ਮਨੀ ਨੂੰ, ਤੇ ਇੱਧਰ ਹੁਣ ਟੈਕਸ ਪੇਅਰ ਦੀ ਮਨੀ ਜਿਹੜੀ ਆ ਗੌਰਮੈਂਟ ਦੀ ਇਹ ਜਾ ਕੇ ਲਾਉਣਗੇ ਉੱਥੇ ਖਰਾਬ ਕਰਨਗੇ, ਤੇ ਕੀ ਇਹ ਨਾ 4 ਸਾਲ ਲੱਗੇ ਰਹੇ ਆ, ਪਹਿਲਾਂ ਇਹਨਾਂ ਵਿੱਚੋਂ ਗਏ ਨਾ ਇਹ ਨਿਹੰਗ ਸੀ, ਇਹਨਾਂ ਨੂੰ ਕੋਈ ਪਤਾ ਹੀ ਨਾ ਸੀ ਤੇ ਬੁੱਤ ਲੱਗ ਰਹੇ ਆ ਜੀ ਜੀ ਜੀ। ਤੇ ਹੁਣ ਜੋ ਬਦਨਾਮੀ ਹੋ ਰਹੀ ਹੈ, ਜੋ ਨਿਹੰਗ ਜੇਲ ਗਏ, ਉਹ ਤਾਂ ਗੱਲ ਅਲੱਗ ਨਹੀਂ। ਜੇਲ ਤੇ ਹੁਣ ਇਹਨਾਂ ਜਬ ਕੀਤਾ ਆ ਕੇ ਆਪਣੇ ਕਾਨੂੰਨ ਹੱਥ 'ਚ ਲੈ ਲਿਆ, ਤਾਂ ਫਿਰ ਜੇਲ੍ਹ 'ਤੇ ਜਾਣਾ ਚਾਹੀਦਾ ਸੀਗਾ, ਇਹਨਾਂ ਦੇ ਹੋਰ ਤਰੀਕਾ ਕਰਦੇ ਜਾਂ ਸਭ ਕੁਛ ਹੁੰਦਾ ਜੀ ਜੀ, ਗੌਰਮੈਂਟ ਦੀ ਸਲਾਹ ਨਾ ਚੱਕ ਕੇ ਇਹਨਾਂ ਨੂੰ ਹੋਰ ਕਿਤੇ ਬਣਾ ਦਿੰਦੇ। ਪਰ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਹੈਗਾ ਆ, ਉਹ ਤਾਂ ਕੋਈ ਮਾੜਾ ਨਾ ਸੀ ਉੱਥੇ ਲੱਗਾ ਆ ਜੀ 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 ਜੀ, ਉਹਦੇ ਵਿੱਚ ਸੀਗਾ ਹੋਰ ਕਿ ਬਾਕੀ ਜਿਹੜੇ ਉੱਦਾਂ ਦੇ ਸੀਗੇ, ਚਲੋ ਉਹ ਤਾਂ ਗਲਤ ਹੋਊਗੇ, ਪਰ ਇਹ ਲੱਗੇ ਇੱਕ ਸਮੇਂ 'ਚ ਨਹੀਂ ਲੱਗ ਗਿਆ ਹੈ, ਇੰਨੇ ਛੇਤੀ ਲੱਗ ਗਿਆ ਇਹ ਜੀ ਜੀ, ਇਹਨੂੰ ਬਣਾਉਣ ਨੂੰ ਬਹੁਤ ਚਿਰ ਲੱਗਾ ਆ। ਸੋ ਇਹਨਾਂ ਦੇ ਜਿਹੜਾ ਮਨੀ ਨਾ ਖਰਾਬ ਕਰੋ, ਲੋਕਾਂ ਦਾ ਜਿਹੜਾ ਭਲਾ ਕਰੋ, ਕੁਛ ਬਣਾਓ। ਅੱਛਾ, ਥੈਂਕ ਯੂ ਜੀ, ਥੈਂਕ ਯੂ ਤੁਹਾਡੀ ਕਾਲ ਲਈ। ਸਤਿ ਸ੍ਰੀ ਅਕਾਲ, ਤੁਸੀਂ ਔਨ ਏਅਰ ਹੋ, ਤੁਹਾਡਾ ਨਾਮ, ਕਿੱਥੋਂ ਬੋਲ ਰਹੇ ਹੋ? ਹੈਲੋ ਹੈਲੋ ਹੈਲੋ, ਤੁਸੀਂ ਔਨ ਏਅਰ ਹੋ। ਸਤਿ ਸ੍ਰੀ ਅਕਾਲ। ਹੈਲੋ, ਹਾਂਜੀ, ਤੁਸੀਂ ਔਨ ਏਅਰ ਹੋ, ਤੁਹਾਡਾ ਨਾਮ? ਹਾਂਜੀ, ਮੈਂ ਰਵਿੰਦਰ ਬੋਲ ਰਹੀ ਹਾਂ ਕੈਲੀਫੋਰਨੀਆ ਤੋਂ। ਹਾਂਜੀ, ਦੱਸੋ ਜੀ। ਹਾਂਜੀ, ਮੈਂ ਕਿਹਾ ਜਿਵੇਂ ਇਹ ਹੁਣ ਜਿਹੜੇ ਪਹਿਲੇ ਕਾਲਰ ਵੀ ਤੇ ਥਰਡ ਕਾਲਰ ਵੀ ਕਹਿ ਰਹੇ ਆ ਵੀ ਪਹਿਲਾਂ ਨਹੀਂ ਸੀ ਪਤਾ ਜੀ, ਇਹ ਤਾਂ ਕਹਿ ਰਹੇ ਸੀ ਵੀ ਪਤਾ ਸਾਰਿਆਂ ਨੂੰ ਹੈ ਸੀ, ਪਰ ਗੌਰਮੈਂਟ ਉਹਨਾਂ ਦੀ ਸੀ ਨਾ, ਬਾਦਲਾਂ ਦੀ ਜੀ। ਬਟ ਉਸ ਤੋਂ ਬਾਅਦ ਗਵਰਨਮੈਂਟ ਚੇਂਜ ਹੋਣ ਤੋਂ ਬਾਅਦ ਵੀ ਉਹ ਸਟੈਚੂਜ਼ ਉੱਥੇ ਲੱਗੇ ਰਹੇ ਇੰਨੇ ਸਾਲ, ਤੇ ਕੀ ਐਕਸਪਲੇਨੇਸ਼ਨ ਬਣਦੀ ਹੈ ਉਹਦੀ ਤੁਹਾਡੇ ਖਿਆਲ 'ਚ? ਅਤੇ ਉਹ ਕਹਿ ਤਾਂ ਰਹੇ ਆ ਵੀ ਉਹਨਾਂ ਨੂੰ ਕਹਿ ਰਹੇ ਸੀ ਜਾ ਕੇ ਮਿਲ ਰਿਹਾ ਸੀ ਲਾ ਦਿਓ ਸਟੈਚੂ, ਪਰ ਕੋਈ ਉਹਨਾਂ ਦੀ ਸੁਣ ਨਹੀਂ ਰਿਹਾ ਸੀ। ਜੀ ਜੀ ਜੀ, ਤੇ ਜਿਹੜੇ ਸੈਕਿੰਡ ਕਾਲਰ ਆ ਫਿਰ ਉਹਨਾਂ ਨੇ ਇਹੋ ਹੀ ਤੇ ਕਿਹਾ ਵਾ ਫਿਰ ਜੀ ਜੀ ਜੀ, ਜਦੋਂ ਤੁਹਾਡੀ ਗੌਰਮੈਂਟ ਸੁਣੀ ਨਾ ਫਿਰ ਕਾਨੂੰਨ ਤੇ ਹੱਥ 'ਚ ਲੈਣਾ ਹੀ ਪੈਂਦਾ ਹੈ ਨਾ, ਪਤਾ ਨਹੀਂ। ਤੇ ਜਿਹੜਾ ਤੁਹਾਡਾ ਇਹ ਮੁੱਦਾ ਪਹਿਲੇ ਦਿਨ ਆਇਆ ਸੀ ਨਾ ਮੰਡੇ, ਹਾਂਜੀ, ਉਸ ਦਿਨ ਵੀ ਰੋਂਗ ਮੁੱਦਾ ਸੀ, ਰਿਆੜ ਲੈ ਕੇ ਆਇਆ ਸੀ ਮੁੱਦਾ, ਤੇ ਬਾਕੀ ਵੀ ਸਾਰੇ ਕਾਲਰ ਜਿਵੇਂ ਰਿਆੜ ਸਾਹਿਬ ਦੀ ਹਾਂ ਵਿੱਚ ਹਾਂ ਮਿਲਾ ਰਹੇ ਸੀ। ਤੁਸੀਂ ਕਦੀ ਵੀ ਤੁਹਾਡੇ ਕੋਈ ਵੀ ਵਿਚਾਰ ਮੁੱਦੇ ਬਾਰੇ ਸਾਡੇ ਕਿਸੇ ਵੀ ਐਂਕਰ ਟੀਮ ਬਾਰੇ ਤੁਸੀਂ ਸਾਨੂੰ ਲਿਖ ਸਕਦੇ ਹੋ info@justbroadcasting.com, riyar@justbroadcasting.com, ਐਂਡ ਮੈਂ ਤਾਂ ਹਾਂ ashmita@justbroadcasting.com। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੈਗੇ। ਓਕੇ ਜੀ, ਥੈਂਕ ਯੂ, ਮੈਂ ਤੇ ਉਹ ਕਹਿਣਾ। ਥੈਂਕ ਯੂ ਜੀ, ਹੈਲੋ, ਸਤਿ ਸ਼੍ਰੀ ਅਕਾਲ। ਇੱਥੇ ਆ ਗਿਆ ਇੱਕ ਟਾਈਮ ਇੱਕ ਬ੍ਰੇਕ ਦਾ, ਕਾਲਰ ਸਾਡੇ ਨਾਲ ਜੁੜ ਚੁੱਕੇ, ਤੁਸੀਂ ਵੀ ਜੁੜੇ ਰਹੋ, ਸੁਣਦੇ ਉਹਨਾਂ ਦੇ ਵਿਚਾਰ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰਿਆਂ ਦਾ ਸਵਾਗਤ ਹੈ, ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ, ਅਤੇ ਮੈਂ ਹਾਂ ਅਸ਼ਮਿਤਾ। ਮੁੱਦਾ ਇਹੀ ਡਿਸਕਸ ਹੋ ਰਿਹਾ ਹੈ ਅੰਮ੍ਰਿਤਸਰ ਵਿੱਚ, ਜੋ ਰੀਸੈਂਟ ਡਿਸੀਜਨ ਪੰਜਾਬ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਦਾ, ਕਿ ਉੱਥੇ ਹੈਰੀਟੇਜ ਸਟਰੀਟ ਹਰਿਮੰਦਰ ਸਾਹਿਬ ਦੇ ਲਾਗੇ ਰੱਖੇ ਹੋਏ ਸਟੈਚੂਜ਼ ਗਿੱਧੇ ਅਤੇ ਡਾਂਸਿੰਗ ਅਤੇ ਭੰਗੜੇ ਦੇ, ਉਹਨਾਂ ਨੂੰ ਰੀਲੋਕੇਟ ਕਰਨਾ ਚਾਹੀਦਾ। ਬਟ ਇਹ ਡਿਸੀਜਨ ਆਇਆ ਇੰਨੀ ਲੇਟ, ਇਹ ਡਿਸੀਜਨ ਆਇਆ ਜਦੋਂ ਉਹਨ ਸਟੈਚੂਸ 'ਤੇ ਆਲਰੇਡੀ ਹਮਲਾ ਹੋ ਚੁੱਕਿਆ ਸੀ, ਉਹਨਾਂ ਦੀ ਡਿਸਟਰਕਸ਼ਨ ਹੋ ਚੁੱਕੀ ਸੀ, ਅਤੇ ਜਿਨ੍ਹਾਂ ਨੇ ਉਹ ਹਮਲਾ ਕੀਤਾ ਨਿਹੰਗ ਸਿੰਘ, ਉਹਨਾਂ ਨੂੰ ਅਰੈਸਟ ਕਰਤਾ ਸੀ ਅਤੇ ਉਹਨਾਂ 'ਤੇ ਇਲਜ਼ਾਮ ਲੱਗੇ ਮਰਡਰ 'ਤੇ।
ਅੱਜ ਇਸ ਡਿਸੀਜਨ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕਰਤਾ ਹੈ ਅਤੇ ਉਹ ਇਲਜ਼ਾਮ ਹਟ ਗਏ ਹੁਣ ਪ੍ਰੋਟੈਸਟ ਦੇ ਬਾਅਦ, ਬਟ ਇਸ ਸਿਚੁਏਸ਼ਨ ਨੂੰ ਇੱਥੇ ਇੰਨੀ ਸਾਲਾਂ ਦੇ ਬਾਅਦ ਇੱਥੇ ਆ ਕੇ ਹੁਣ ਰਿਜ਼ੋਲਵ ਹੋਈ ਹੈ ਕਿਉਂਕਿ ਕਿਸੇ ਦੀ ਆਵਾਜ਼ ਸੁਣੀ ਨਹੀਂ ਗਈ ਉੱਥੇ। ਕਾਲਰਸ ਨੇ ਵੀ ਸਾਡੇ ਨਾਲ ਸ਼ੇਅਰ ਕੀਤੀ ਗੱਲ ਕਿ ਲੋਕਲ ਕਮਿਊਨਿਟੀ ਨੇ ਐਪਲੀਕੇਸ਼ਨਸ ਪਾ ਕੇ ਉੱਥੇ ਦੀ ਗਵਰਨਮੈਂਟ ਨੂੰ ਪ੍ਰੋਪਰ ਤਰੀਕੇ ਨਾਲ ਕੋਸ਼ਿਸ਼ ਕੀਤੀ ਕਿ ਇਨ ਸਟੈਚੂਜ਼ ਨੂੰ ਰੀਲੋਕੇਟ ਕੀਤਾ ਜਾਏ, ਬਟ ਕਿਸੇ ਦੀ ਗੱਲ ਨਹੀਂ ਸੁਣੀ ਗਈ ਅਤੇ ਫਿਰ ਕਾਨੂੰਨ ਉਹਨਾਂ ਨੂੰ ਆਪਣੇ ਹੱਥ 'ਚ ਲੈਣਾ ਪਿਆ। ਬਟ ਇੱਥੇ ਤਾਂ ਗੱਲ ਆਈ ਐਂਡ ਅੱਜ ਐਂਡ ਰਿਜ਼ਲਟ ਤਾਂ ਉਹੀ ਹੋਇਆ, ਬਟ ਉਹਦੇ ਨਾਲ ਕਾਫੀ ਲੋਕਾਂ ਦੇ ਅਰੈਸਟ ਹੋਏ ਅਤੇ ਵਰਲਡ ਖਬਰ ਬਣੀ ਦੈਟ ਅੰਮ੍ਰਿਤਸਰ ਵਿੱਚ ਸਟੈਚੂਜ਼ ਨੂੰ ਹਮਲਾ ਕੀਤਾ। ਇਸ ਗੱਲ ਦੇ ਤੁਹਾਡੇ ਵੀ ਵਿਚਾਰ ਆਪਾਂ ਸੁਣਨਾ ਚਾਹਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ, ਕੌਣ ਬੋਲ ਰਹੇ ਹੋ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਰੀਕ ਬੋਲਦਾ ਜੀ, ਮਿਸ਼ੀਗਨ ਤੋਂ। ਹਾਂਜੀ, ਦੱਸੋ ਅਮਰੀਕ ਜੀ। ਹਾਂਜੀ, ਇਹ ਜਿਹੜਾ ਤੁਸੀਂ ਅੱਜ ਮੁੱਦਾ ਲਿਆਂਦਾ ਜੀ, ਇਹ ਬਹੁਤ ਤਰ੍ਹਾਂ ਤੋਂ ਸੁਰੱਖਿਆ ਦੇ ਵਿੱਚ ਬਣਿਆ ਹੋਇਆ, ਪਰ ਦੇਖੋ ਇਹ ਚੀਜ਼ ਦੇ ਉੱਤੇ ਜਿਹੜੀ ਹੁਣ ਬਲੇਮ ਲਾਇਆ ਜਾ ਰਿਹਾ ਵੀ ਜਥੇਬੰਦੀਆਂ ਨੇ ਇਹਨਾਂ ਨੂੰ ਤੋੜਿਆ ਜੀ, ਇਹ ਨਹੀਂ ਇਸ ਤਰ੍ਹਾਂ ਨਹੀਂ, ਪਿਛਲੇ ਕਈ ਮਤਲਬ ਸਾਲ ਡੇਢ ਸਾਲ ਤੋਂ ਸਾਰਾ ਕੁਛ ਉੱਥੇ ਬੇਨਤੀ ਵੀ ਕਰ ਰਹੇ ਆ, ਧਿਆਨ ਦੇ ਵਿੱਚ ਵੀ ਲਿਆਂਦਾ, ਪਰ ਕਿਸੇ ਨੇ ਵੀ ਮਤਲਬ ਨਹੀਂ ਇਹਨਾਂ ਨੂੰ ਮੌਕਾ ਦਿੱਤਾ। ਤੇ ਇਹ ਵਿਲਾਇਕ ਇਹਨਾਂ ਨੇ ਆ ਜੀ, ਜਿਹੜੇ ਪੰਥ ਦੇ ਸਾਡੇ ਆਪਣੇ ਆਪ ਨੂੰ ਸੇਵਕ ਕਹਿੰਦੇ ਆ ਸਰਦਾਰ ਪ੍ਰਕਾਸ਼ ਸਿੰਘ, ਬਾਦਲ ਐਂਡ ਕੰਪਨੀ ਨੇ ਲਵਾਏ ਸੀਗੇ, ਉਹ ਵੀ ਆਰ ਐਸ ਐਸ ਦੇ ਇਸ਼ਾਰਿਆਂ ਤੇ, ਕਿਉਂਕਿ ਇਹਨਾਂ ਨੇ ਹੌਲੀ ਹੌਲੀ ਜਿਹੜੀ ਇਹ ਬੁੱਤਾਂ ਦਰਬਾਰ ਸਾਹਿਬ ਦੇ ਵਿੱਚ ਬਾੜ ਦੇਣੀ, ਇਹ ਬੁੱਤ ਜਿਹੜੀ ਪ੍ਰਥਾ ਹੈਗੀ ਆ ਉੱਥੇ, ਆਲਰੇਡੀ ਇਹਨਾਂ ਨੇ ਜਿਹੜੇ ਪਿੱਛੇ ਚਿੱਤਰ ਬਣਾਏ ਉਹਦੇ ਵਿੱਚ ਵੀ ਇਹਨਾਂ ਨੇ ਮਤਲਬ ਜਿਹੜੇ ਗੈਰ ਸਿੱਖ ਜਿਹੜੇ ਉੱਥੇ ਚਿੱਤਰ ਬਣਾ ਕੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਚਲੋ ਜਾਗਰੂਕ ਹੈਗੇ ਸਿੱਖ ਹੌਲੀ ਹੌਲੀ ਇਹ ਸਾਰੇ। ਪਰ ਦੇਖੋ ਹੈਰਾਨੀ ਦੀ ਗੱਲ ਇਹ ਆ ਜੀ, ਜਦੋਂ ਇਹ ਉਦਘਾਟਨ ਹੋਇਆ ਤਾਂ ਉੱਥੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਤੇ ਜਿਹੜਾ ਹਰਨਾਮ ਸਿੰਘ ਧੂਮਾਲੀ ਦਮਦਮੀ ਟਕਸਾਲ ਦਾ, ਇਹ ਸਾਰੇ ਉੱਥੇ ਹਾਜ਼ਰ ਸਨ। ਇਹਨਾਂ ਦੀ ਅੱਖਾਂ 'ਤੇ ਪੱਟੀਆਂ ਬੰਨੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਪਤਾ ਸੀਗਾ ਇਹ ਸਾਰਾ ਜਿਹੜਾ ਪੰਥ ਜਿਹੜਾ ਮਤਲਬ ਸਿੱਖ ਰਹਿਤ ਮਰਿਆਦਾ ਤੋਂ ਉਲਟ ਹੈਗਾ ਜੀ ਇਹ, ਤੇ ਸਾਰਾ ਕੁਛ ਜਿਹੜਾ ਮਤਲਬ ਇੱਕ ਜਿਹੜਾ 10 ਸਾਲ ਪਿੱਛੇ ਰਾਜ ਕਰਕੇ ਗਈ ਰਹੇ ਪਾਰਟੀ ਬਾਦਲ ਕੰਪਨੀ, ਇਹਨਾਂ ਨੇ ਜੋ ਕੁਛ ਵੀ ਸਿੱਖੀ ਦਾ ਘਾਣ ਕੀਤਾ ਜੀ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਜਲਦੀ ਜਲਦੀ ਨਹੀਂ ਸੰਭਾਲ ਸਕਣਗੀਆਂ ਜੀ। ਤੇ ਬੇਨਤੀ ਇਹੀ ਹੈ ਕਿ ਸਿੱਖਾਂ ਨੂੰ ਜਾਗਰੂਕ ਹੋਣਾ ਚਾਹੀਦਾ, ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਜਿੱਥੇ ਵੀ ਇਹ ਜਾਂਦੇ ਆ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਧੰਨਵਾਦ ਜੀ। ਥੈਂਕ ਯੂ ਅਮਰੀਕ ਜੀ। ਸਤਿ ਸ਼੍ਰੀ ਅਕਾਲ, ਤੁਸੀਂ ਲਾਈਵ ਹੋ, ਤੁਹਾਡਾ ਨਾਮ ਤੇ ਤੁਹਾਡੀ ਲੋਕੇਸ਼ਨ? ਹਾਂਜੀ ਸ਼ਮੀਤਾ ਜੀ, ਮੈਂ ਗੁਰਦੀਪ ਸਿੰਘ ਸੰਦਰ ਓਕਲਾਹੋਮਾ ਦੇ ਟਲਸਾ ਸ਼ਹਿਰ ਚੋਂ ਬੋਲਦਾ ਜੀ। ਹਾਂਜੀ ਦੱਸੋ ਜੀ। ਸ਼ਮੀਤਾ ਜੀ, ਮੈਂ ਇਹਦੇ ਹੱਲ ਵੱਲ ਜਾਣਾ ਚਾਹੁੰਦਾ, ਮੈਂ ਉਹ ਪਿਛਲੀ ਕਹਾਣੀ ਨਹੀਂ ਦੁਹਰਾਉਣਾ ਚਾਹੁੰਦਾ। ਹੱਲ ਇਹਦਾ ਇਹ ਹੋ ਸਕਦਾ ਮੇਰੇ ਹਿਸਾਬ ਨਾਲ, ਜਿੰਨੀ ਕੁ ਮੇਰੀ ਨੌਲੇਜ ਹੈ ਜੀ, ਜਿਹੜੀ ਇੱਕ ਗੁਰਦੁਆਰੇ ਦੇ ਵਿੱਚ ਨਾ 5 ਜਾਂ 7 ਮੈਂਬਰੀ ਕਮੇਟੀ ਹੋਣੀ ਚਾਹੀਦੀ, ਕੋਈ ਵੀ ਗੁਰਦੁਆਰੇ ਦਾ ਜਿਹੜਾ ਇਰਦ ਗਿਰਦ ਦਾ ਇਲਾਕਾ, ਉੱਥੇ ਕੋਈ ਵੀ ਚੀਜ਼ ਜਾਂ ਗੁਰਦੁਆਰੇ ਦੇ ਅੰਦਰ ਲਾਈ ਜਾਵੇ ਜਾਂ ਕੁਛ ਵੀ, ਤਾਂ ਉਹ 5 ਬੰਦੇ ਬੁੱਧੀਮਾਨ ਏਦਾਂ ਦੇ ਹੋਣੇ ਚਾਹੀਦੇ ਆ, ਬੁੱਧੀਜੀਵੀ, ਜਿਹੜੇ ਕਿ ਸਿੱਖ ਧਰਮ ਦੇ ਬਾਰੇ ਜ਼ਿਆਦਾ ਗਿਆਨ ਜਿਹਨਾਂ ਨੂੰ ਹੋਵੇ, ਪੋਲਿਟਿਕਸ ਚਾਹੇ ਨਾ ਹੋਵੇ। ਗੁਰਦੀਪ ਜੀ, ਯੂ ਨੋ, ਮੈਨੂੰ ਇਹ ਗੱਲ ਸਮਝ ਨਹੀਂ ਲੱਗ ਰਹੀ ਕਿ ਜੋ ਸਾਡਾ ਹਰਿਮੰਦਰ ਸਾਹਿਬ ਹੈ ਸਾਡੇ ਲਈ ਉਹ ਸਭ ਤੋਂ ਇੰਪੋਰਟੈਂਟ ਜਗ੍ਹਾ ਹੈ, ਲੋਕਾਂ ਲਈ ਉਹ ਸ਼ਾਇਦ ਜੋ ਸਿੱਖ ਕਮਿਊਨਿਟੀ ਤੋਂ ਬਾਹਰ ਹੈ ਉਹਨਾਂ ਲਈ ਟੂਰਿਸਟ ਡੈਸਟੀਨੇਸ਼ਨ ਹੋਏਗੀ। ਯੂ ਨੋ, ਮੈਨੂੰ ਡਾਕਟਰ ਸਰਾ ਨੇ ਹੁਣੇ ਹੀ ਫੈਕਟ ਸੈਂਡ ਕੀਤਾ, ਕੈਲੀਫੋਰਨੀਆ ਤੋਂ ਡਾਕਟਰ ਜੋ ਸਾਡੇ ਸਰਾ ਸਾਡੇ ਨਾਲ ਜੁੜਦੇ, ਉਹਨਾਂ ਨੇ ਮੈਨੂੰ ਫੈਕਟ ਸੈਂਡ ਕੀਤਾ ਹੈ ਦੈਟ ਹਰਿਮੰਦਰ ਸਾਹਿਬ ਇਜ਼ ਦੀ ਮੋਸਟ ਵਿਜ਼ਿਟਡ ਪਲੇਸ ਔਨ ਅਰਥ। ਅਤੇ ਇਹ ਅੱਜ ਤਾਂ ਨਹੀਂ ਹੋਇਆ, ਅਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਕਮਿਟੀਜ਼ ਹੋਣੀ ਚਾਹੀਦੀਆਂ ਕਿ ਜੋ ਆਰਟ ਇੰਸਟਾਲੇਸ਼ਨਸ ਜਾਂ ਸਟੈਚੂਜ਼ ਇਸ ਤਰ੍ਹਾਂ ਦੇ ਲੱਗਦੇ ਹੈ ਕਿ ਉਹਨਾਂ ਨੂੰ ਕੋਈ ਪ੍ਰੋਸੈਸ, ਕੋਈ ਵੈਰੀਫਿਕੇਸ਼ਨ ਹੋਣੀ ਚਾਹੀਦੀ, ਅੱਜ ਇਹ ਗੱਲ ਕਿਉਂ ਹੋ ਰਹੀ ਹੈ? ਉਹ ਕਮੇਟੀ ਜੇ ਹੁੰਦੀ ਤਾਂ ਉਹਦੇ ਵਿੱਚ ਮੁੱਖ ਮੰਤਰੀ ਦਾ ਕੋਈ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਨੂੰ ਇਹ ਆਦੇਸ਼ ਦੇਣਾ ਚਾਹੀਦਾ ਵੀ ਜਿਹੜੀ 5 ਮੈਂਬਰੀ ਕਮੇਟੀ ਹੈ ਜਾਂ 7 ਮੈਂਬਰੀ ਆ, ਇਹ ਜੋ ਫੈਸਲਾ ਲਏਗੀ ਮੈਨੂੰ ਵੀ ਮਨਜ਼ੂਰ ਹੋਏਗਾ। ਹੁਣ ਮੁੱਖ ਮੰਤਰੀ ਇੰਨਾ ਕੁਛ ਕਈ ਵਾਰੀ ਨਹੀਂ ਦੇਖ ਸਕਦਾ, ਉਹਨੂੰ ਸਾਰਾ ਕੁਛ ਨਿਰਭਰ ਕਰ ਦਿੱਤਾ ਜਾਵੇ ਤੇ ਉਹ ਬੁੱਧੀਜੀਵੀ ਬਹੁਤ ਤਕੜੇ ਹੋਣੇ ਚਾਹੀਦੇ ਆ, ਬੁੱਧੀਜੀਵੀ ਉਹੀ ਉਦੋਂ ਫੈਸਲਾ ਜੇ ਲੈ ਲੈਂਦੇ ਜੇ ਹੁੰਦੇ ਤਾਂ, ਪਰ ਉਹ ਤਾਂ ਹੁਣ ਵਿਕੀ ਹੋਈ ਆ ਵੱਧ ਵੱਧ ਹੱਥ 'ਚ,
ਜੋ ਕੁਛ ਵੀ ਉੱਥੇ ਬੈਠੇ ਆ ਗੁਰਦੁਆਰੇ ਦੇ ਚੌਧਰੀ ਬਣੇ ਉਹਦਾ ਬਾਦਲਾ ਵੀ ਹੈ ਉਹ ਸਾਰਾ ਕੁਛ ਇਸ ਕਰਕੇ ਕੁਛ ਨਹੀਂ ਹੋ ਰਿਹਾ ਥੈਂਕ ਯੂ ਗੁਰਦੀਪ ਜੀ ਥੈਂਕ ਯੂ ਗੁਰਦੀਪ ਜੀ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਓਕੇ ਤੁਸੀਂ ਕਾਲ ਕਰ ਸਕਦੇ ਹੋ ਤੁਹਾਡੀ ਵੀ ਕਾਲਸ ਲਾਈਵ ਆਪਾਂ ਚੁੱਕਾਂਗੇ ਅਤੇ ਤੁਹਾਡੇ ਵਿਚਾਰ ਸੁਣਾਂਗੇ ਸਾਡੇ ਖਿਆਲ ਵਿੱਚ ਇਹ ਬੜੀ ਵਧੀਆ ਗੱਲ ਹੈ ਕਿ ਅੱਜ ਆਪਾਂ ਡਿਸਕਸ ਕਰ ਰਹੇ ਹਾਂ ਕਿ ਪ੍ਰੋਸੈਸ ਹੋਣਾ ਚਾਹੀਦਾ ਹਰਿਮੰਦਰ ਸਾਹਿਬ ਲਾਗੇ ਕੋਈ ਵੀ ਸਟੈਚੂ ਕੋਈ ਵੀ ਉੱਥੇ ਇੰਸਟਾਲੇਸ਼ਨ ਜਾਂ ਕੋਈ ਵੀ ਐਡੀਸ਼ਨ ਸਾਡੇ ਲਈ ਜੋ ਸਭ ਤੋਂ ਹੋਲੀ ਲੈਂਡ ਹੈ ਸਾਡੇ ਹੋਲੀ ਲੈਂਡ ਵਿੱਚ ਕੋਈ ਵੀ ਐਡੀਸ਼ਨ ਨੂੰ ਉੱਥੇ ਰੱਖਣ ਤੋਂ ਪਹਿਲੇ ਕੀ ਪ੍ਰੋਸੈਸ ਹੋਣਾ ਚਾਹੀਦਾ ਹੈ ਜੋ ਸਿੱਖ ਕਮਿਊਨਿਟੀ ਦੇ ਸਭ ਤੋਂ ਹਾਈ ਲੈਵਲ ਦੇ ਭਾਵੇਂ ਤੁਸੀਂ ਉਹਨਾਂ ਨੂੰ ਪ੍ਰੀਚਰਸ ਕਹਿ ਲਓ ਜਾਂ ਹਿਸਟੋਰੀਅਨਸ ਕਹਿ ਲਓ ਜੋ ਸਿੱਖ ਇਤਿਹਾਸ ਦੇ ਨਾਲ ਜੁੜੇ ਹੋਏ ਉਹਨਾਂ ਦੇ ਵਿਚਾਰ ਲੈ ਕੇ ਇਹ ਚੀਜ਼ ਹੋਣੀ ਚਾਹੀਦੀ ਹੈ ਤਾਂ ਕਿ ਕਿਸੇ ਨੂੰ ਅਫੈਂਡ ਨਾ ਹੋਏ ਅਤੇ ਜੋ ਸਾਡੀ ਕਮਿਊਨਿਟੀ ਦੇ ਰਖਵਾਲੀ ਕਰਦੇ ਉਹਨਾਂ ਨੂੰ ਜੇਲ੍ਹ 'ਚ ਨਾ ਜਾਣਾ ਪਏ ਉਹੀ ਕੰਮ ਕਰਨ ਲਈ ਜਿਸ ਕੰਮ ਵਿੱਚ ਗਵਰਨਮੈਂਟ ਦਾ ਵੀ ਫਾਇਦਾ ਹੈ ਤੁਸੀਂ ਅਗਰ ਆਪਣੀ ਕਮਿਊਨਿਟੀ ਨੂੰ ਸੁਣੋਗੇ ਆਪਣੀ ਜੋ ਕੰਸਟੀਚੁਐਂਸੀ ਹੈਗੀ ਜਿਨ੍ਹਾਂ ਨੇ ਤੁਹਾਨੂੰ ਗਵਰਨਮੈਂਟ ਦੀ ਸੀਟ ਦਿੱਤੀ ਹੈ ਉਹਨਾਂ ਨੂੰ ਸੁਣੋਗੇ ਤਦ ਹੀ ਤੁਸੀਂ ਪ੍ਰੋਗਰੈਸ ਕਰ ਸਕਦੇ ਹੋ ਤਦ ਹੀ ਤੁਹਾਡੀ ਇਲੈਕਸ਼ਨ ਦੀ ਸੀਟ ਸੇਫ ਰਹੂਗੀ ਅਗਰ ਤੁਸੀਂ ਉਹਨਾਂ ਨੂੰ ਸੁਣੋਗੇ ਨਹੀਂ ਉਹਨਾਂ ਨੂੰ ਕਾਨੂੰਨ ਆਪਣੇ ਹੱਥ 'ਚ ਚੁੱਕਣਾ ਪਏਗਾ ਅਤੇ ਉਹਦੇ 'ਚ ਤਾਂ ਕਿਸੇ ਦਾ ਵੀ ਫਾਇਦਾ ਨਹੀਂ ਸਪੈਸ਼ਲੀ ਸਾਡੀ ਕਮਿਊਨਿਟੀ ਦਾ ਇੱਥੇ ਆਪਾਂ ਰੁਕਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਲਈ ਤੁਸੀਂ ਜੁੜੇ ਰਹੋ ਇਸੇ ਟੌਪਿਕ 'ਤੇ ਗੱਲ ਹੋਰ ਕਰਦੇ ਹਾਂ ਬ੍ਰੇਕ ਤੋਂ ਬਾਅਦ ਬਾਅਦ ਸਾਰਿਆਂ ਦਾ ਸਵਾਗਤ ਹੈ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਸਿੱਖ ਇਤਿਹਾਸ ਦੇ ਬਾਰੇ ਤੇ ਹਰਿਮੰਦਰ ਸਾਹਿਬ ਦੇ ਲਾਗੇ ਹੈਰੀਟੇਜ ਪਾਰਕ ਵਿੱਚ ਰੱਖੇ ਸਟੈਚੂਜ ਜਿਨ੍ਹਾਂ ਨੂੰ ਹਮਲੇ ਤੋਂ ਬਾਅਦ ਹੁਣ ਕੈਪਟਨ ਅਮਰਿੰਦਰ ਸਿੰਘ ਦੇ ਫੈਸਲੇ ਦੇ ਨਾਲ ਰੀਲੋਕੇਟ ਕਰਨ ਦਾ ਆਰਡਰ ਆ ਚੁੱਕਿਆ ਹੈ ਤੇ ਤੁਹਾਡੇ ਵੱਲੋਂ ਸੁਣਨਾ ਚਾਹੁੰਦੇ ਹਾਂ ਕਿ ਤੁਹਾਡੇ ਖਿਆਲ 'ਚ ਉਸ ਏਰੀਆ ਉਸ ਹੈਰੀਟੇਜ ਪਾਰਕ ਵਿੱਚ ਜੋ ਬਿਲਕੁਲ ਹਰਿਮੰਦਰ ਸਾਹਿਬ ਦੇ ਲਾਗੇ ਪੈਂਦਾ ਉੱਥੇ ਕੀ ਹੋਣਾ ਚਾਹੀਦਾ ਹੈ ਹੁਣ ਸਾਨੂੰ ਪ੍ਰੋਸੈਸ ਦਾ ਪਤਾ ਲੱਗੇ ਕਿ ਪ੍ਰੋਸੈਸ ਕੀ ਹੋਣਾ ਚਾਹੀਦਾ ਭਾਵੇਂ ਉਹ ਪ੍ਰੋਸੈਸ ਹਾਲੇ ਤੱਕ ਨਹੀਂ ਫੋਲੋ ਹੋਇਆ ਕਿਸੇ ਵੀ ਵਜ੍ਹਾ ਕਰਕੇ ਉਹ ਪ੍ਰੋਸੈਸ ਨਹੀਂ ਫੋਲੋ ਹੋਇਆ ਬਟ ਆਪਾਂ ਗੱਲ ਕਰ ਰਹੇ ਹਾਂ ਅੱਗੇ ਦੀ ਅਤੇ ਮੂਵਿੰਗ ਫੋਰਵਰਡ ਪ੍ਰੋਸੈਸ ਕੀ ਹੋਣਾ ਚਾਹੀਦਾ ਅਤੇ ਜੋ ਸਿੱਖ ਕਮਿਊਨਿਟੀ ਹੈਗੀ ਭਾਵੇਂ ਉਹ ਇੰਡੀਆ ਪੰਜਾਬ ਵਿੱਚ ਵੱਸਦੀ ਹੈ ਜਾਂ ਭਾਵੇਂ ਉਹ ਇੱਥੇ NRI ਅਬਰੋਡ ਵੱਸਦੀ ਹੈ ਉਹਨਾਂ ਦੇ ਵੀ ਵਿਚਾਰ ਇਸ ਚੀਜ਼ ਵਿੱਚ ਇੰਪੋਰਟੈਂਟ ਹੈਗੇ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਤੁਹਾਡਾ ਨਾਮ ਅਤੇ ਤੁਹਾਡੀ ਲੋਕੇਸ਼ਨ ਸਤਿ ਸ਼੍ਰੀ ਅਕਾਲ ਜੀ ਮੈਂ ਸ਼ਮਸ਼ੇਰ ਰੰਧਾਵਾ ਬੋਲਦਾ ਮਲਵਾਕੀ ਤੋਂ ਜੀ ਦੱਸੋ ਮੈਂ ਇੱਕ ਸਿੰਪਲ ਛੋਟੀ ਜਿਹੀ ਗੱਲ ਕਹੂੰਗਾ ਵੀ ਪੰਜਾਬ ਦੇ ਵਿੱਚ ਦੋ ਗਰੁੱਪ ਆ ਜਿਹੜੇ ਰਲ ਕੇ ਪੰਜਾਬ ਨੂੰ ਖਾ ਰਹੇ ਅਤੇ ਲੁੱਟ ਰਹੇ ਆ ਜਿੰਨੇ ਪੈਸੇ ਬੋਤਲ ਪਾਉਣ ਵੇਲੇ ਬਾਦਲ ਕੰਪਨੀ ਨੇ ਖਾਧੇ ਹੋਣਗੇ ਉਹਨੇ ਹੁਣ ਇਹਨਾਂ ਨੂੰ ਰੀਲੋਕੇਟ ਕਰਨ ਵਾਸਤੇ ਕੈਪਟਨ ਅਮਰਿੰਦਰ ਸਿੰਘ ਆਪਣੀਆਂ ਜੇਬਾਂ ਭਰੂਗਾ ਅਤੇ ਲੋਕਾਂ ਦਾ ਉੱਲੂ ਬਣਾ ਰਿਹਾ ਥੈਂਕ ਯੂ ਜੀ ਅਤੇ ਕੰਟਰੋਵਰਸ਼ਲ ਕਮੈਂਟਸ ਦੋਨੋਂ ਸਾਈਡਸ ਤੇ ਸੁਣਨ ਨੂੰ ਮਿਲ ਰਹੇ ਸਾਨੂੰ ਬਟ ਜਸ ਪੰਜਾਬੀ ਦੀ ਸਿਰਫ ਇਹ ਤੁਹਾਡੇ ਤੋਂ ਇੱਕ ਮੰਗ ਹੈਗੀ ਕਿ ਤੁਸੀਂ ਸਾਨੂੰ ਦੱਸੋ ਤੁਸੀਂ ਸਾਨੂੰ ਈਮੇਲ ਕਰੋ info@justbroadcasting.com ashmita@justbroadcasting.com ਐਂਡ ਸਾਨੂੰ ਦੱਸੋ ਤੁਹਾਡੇ ਖਿਆਲ 'ਚ ਇਸ ਹੈਰੀਟੇਜ ਪਾਰਕ ਵਿੱਚ ਜੋ ਸਾਡੀ ਹੋਲੀ ਸਾਈਟ ਸਾਡੇ ਹਰਿਮੰਦਰ ਸਾਹਿਬ ਦੇ ਲਾਗੇ ਰੱਖੀ ਹੋਈ ਹੈ ਉੱਥੇ ਕੀ ਹੋਣਾ ਚਾਹੀਦਾ ਉੱਥੇ ਕਿਸ ਤਰ੍ਹਾਂ ਦੀ ਸਿੱਖ ਇਤਿਹਾਸ ਦੇ ਡਿਸਪਲੇਜ਼ ਅਤੇ ਇੰਸਟਾਲੇਸ਼ਨਸ ਅਤੇ ਸਟੈਚੂਜ਼ ਅਤੇ ਰੀਸਰਚ ਹੋਣੀ ਚਾਹੀਦੀ ਹੈ ਤਾਂ ਕਿ ਜੋ ਲੋਕ ਉੱਥੇ ਭਾਵੇਂ ਟੂਰਿਸਟ ਦੇ ਤੌਰ 'ਤੇ ਜਾਣ ਜੋ ਨੋਨ ਸਿੱਖ ਹੋਣ ਨੋਨ ਇੰਡੀਅਨ ਹੋਣ ਜਾਂ ਭਾਵੇਂ ਆਪਣੀ ਸਿੱਖ ਕਮਿਊਨਿਟੀ ਵਿੱਚੋਂ ਜਾਣ ਨੈਕਸਟ ਜਨਰੇਸ਼ਨ ਬੱਚੇ ਜੋ ਬਾਹਰ ਪਲਦੇ ਹੈ ਜੰਮਦੇ ਹੈ ਉਹ ਜਾਣ ਉਹਨਾਂ ਨੂੰ ਸਾਡੀ ਸਿੱਖ ਹਿਸਟਰੀ ਅਤੇ ਸਾਡੇ ਰਿਲੀਜਨ ਬਾਰੇ ਕੀ ਪਤਾ ਹੋਣਾ ਚਾਹੀਦਾ ਉਸ ਹੈਰੀਟੇਜ ਪਾਰਕ ਵਿੱਚ ਕੀ ਤੁਸੀਂ ਉੱਥੇ ਰੱਖਣਾ ਚਾਹੋਗੇ ਤੁਸੀਂ ਸਾਨੂੰ ਲਿਖ ਕੇ ਦੱਸ ਸਕਦੇ ਹੋ ਸਾਡੀ ਇਹੀ ਹਮੇਸ਼ਾ ਗੋਲ ਹੁੰਦਾ ਹੈ ਕਿ ਤੁਹਾਡੇ ਫੀਡਬੈਕ ਦੇ ਨਾਲ ਸਾਡੀ ਪੂਰੀ ਕਮਿਊਨਿਟੀ ਦਾ ਭਲਾ ਹੋਏ ਅਤੇ ਸਾਡੀ ਪੂਰੀ ਕਮਿਊਨਿਟੀ ਦਾ ਪ੍ਰੋਗਰੈਸ ਹੋਏ ਅਤੇ ਇਸੀ ਕੋਸ਼ਿਸ਼ ਵਿੱਚ ਆਪਾਂ ਜਾਰੀ ਰਹਾਂਗੇ ਮੈਂ ਸਾਰੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਇਹ ਵੀ ਕਹਿਣਾ ਚਾਹਾਂਗੀ ਕਿ ਤੁਸੀਂ ਸਾਨੂੰ ਹਮੇਸ਼ਾ ਕਿਸੇ ਵੀ ਚੀਜ਼ ਦਾ ਫੀਡਬੈਕ ਦੇ ਸਕਦੇ ਹੋ ਅਤੇ ਜੋ ਇੱਥੇ ਯੂਨਾਈਟਿਡ ਸਟੇਟਸ ਵਿੱਚ ਵੱਸਦੇ ਸਿੱਖ ਅਤੇ ਪੰਜਾਬੀ ਕਮਿਊਨਿਟੀ ਦੇ ਮੈਂਬਰਸ ਹੈਗੇ ਉਹਨਾਂ ਲਈ ਇੱਕ ਸਪੈਸ਼ਲ ਮੈਸੇਜ ਅੱਜ ਸ਼ੋਅ ਖਤਮ ਹੋਣ ਤੋਂ ਪਹਿਲੇ ਤੁਹਾਨੂੰ ਮੈਂ ਸਾਲ ਦੇ ਬਿਗਿਨਿੰਗ ਵਿੱਚ ਪ੍ਰੋਮਿਸ ਕੀਤਾ ਸੀ ਕਿ ਸਾਡਾ ਹੁਣ ਇਹ ਯੂਨਾਈਟਿਡ ਸਟੇਟਸ ਮੁਲਕ ਹੈਗਾ ਆਪਾਂ ਇੱਥੇ ਰਹਿੰਦੇ ਹਾਂ ਇੱਥੇ ਦੇ ਸਿਸਟਮ ਨੂੰ ਸਮਝਣਾ ਇੱਥੇ ਦੇ ਸਿਸਟਮ ਵਿੱਚ ਐਗਜ਼ਿਸਟ ਕਰਨਾ ਨਾ ਕਿ ਸਿਰਫ ਸਾਡਾ ਫਰਜ਼ ਹੈ ਬਟ ਅਗਰ ਆਪਾਂ ਆਪਣੀ ਕਮਿਊਨਿਟੀ ਨੂੰ ਵਧਾਉਣਾ ਹੈ ਤਾਂ ਇਹ ਸਾਡੀ ਓਬਲੀਗੇਸ਼ਨ ਸਾਡੀ ਰਿਸਪੋਂਸੀਬਿਲਿਟੀ ਬਣਦੀ ਹੈ ਅਤੇ ਇਸ ਕਰਕੇ ਹਰ ਥਰਸਡੇ ਮੈਂ ਤੁਹਾਡੇ ਨਾਲ ਇੱਕ ਐਕਸਕਲੂਸਿਵ ਅਮੈਰੀਕਨ ਪੋਲੀਟਿਕਸ 'ਤੇ ਮੁੱਦਾ ਕਰਾਂਗੀ ਅਤੇ ਕੱਲ੍ਹ ਵੀ ਇਸੇ ਚੀਜ਼ ਵਿੱਚ ਡਿਸਕਸ਼ਨ ਹੋਏਗੀ ਕਿ ਇੰਪੀਚਮੈਂਟ ਬੜੇ ਜ਼ੋਰ ਸ਼ੋਰ ਨਾਲ ਜਾਰੀ ਹੋ ਰਹੀ ਹੈ ਯੂਨਾਈਟਿਡ ਸਟੇਟਸ ਕੈਪੀਟਲ ਵਿੱਚ ਤੁਸੀਂ ਵੀ ਜ਼ਰੂਰ ਸ਼ੋਅ ਨਾਲ ਜੁੜੋ ਜਿਸ ਤਰ੍ਹਾਂ ਤੁਸੀਂ
ਪੰਜਾਬ ਤੇ ਪੰਜਾਬ ਸਿਆਸਤ ਦੀ ਗੱਲ ਕਰਦੇ ਹੋ, ਤੇ ਕੱਲ ਹਰ ਥਰਸਡੇ ਤੁਸੀਂ ਮੁੱਦੇ ਵਿੱਚ ਅਮੈਰੀਕਨ ਸਿਆਸਤ ਦੀ ਵੀ ਮੇਰੇ ਨਾਲ ਗੱਲ ਕਰਨੀ ਹੈ ਤੇ ਆਪਣੇ ਵਿਚਾਰ ਮੇਰੇ ਨਾਲ ਸ਼ੇਅਰ ਕਰਨੇ ਕਿ ਤੁਸੀਂ ਹੋਰ ਕੀ ਚਾਹੁੰਦੇ ਹੋ, ਹੋਰ ਕੀ ਚੀਜ਼ ਦੇ ਬਾਰੇ ਰਿਸਰਚ ਸੁਣਨਾ ਚਾਹੁੰਦੇ ਹੋ, ਕਿਸ ਚੀਜ਼ ਨੂੰ ਸਮਝਣਾ ਚਾਹੁੰਦੇ ਹੋ ਤਾਂ ਕਿ ਤੁਸੀਂ ਵੀ ਇਸ ਕੰਟਰੀ ਦੇ ਇੱਕ ਬਿਹਤਰ ਸਿਟੀਜ਼ਨ ਬਣ ਕੇ ਇਸ ਸਿਸਟਮ ਵਿੱਚ ਆਪਣੀ ਜਗ੍ਹਾ ਜੰਮ ਕੇ ਕ੍ਰੀਏਟ ਕਰ ਸਕੇ ਪੂਰੀ ਕਮਿਊਨਿਟੀ ਲਈ, ਪੂਰੀ ਕੌਮ ਲਈ। ਇਹਦੇ ਨਾਲ ਮੈਂ ਇੱਥੇ ਤੁਹਾਡੀ ਇਜਾਜ਼ਤ ਮੰਗਾਂਗੀ, ਤੁਹਾਡੀ ਆਪਣੀ ਆਸ਼ਮਿਤਾ।